माँ दा रोल बहुत इंपॉर्टेंट है, भैन जी ने भी किया है। और अज अगर सिख इतिहास दे विच असी देखिए ना कि जय शूरवीर योद्धे पैदा हुए ने, वो योद्धे पैदा तो बच्चा ही होंदा है, योद्धे माँ बनांदी है, जिवें दा जीवन माँ उन्होंने देगी ना उवें दे बच्चे बन जाएंगे। तो भैन जी ने तो उस तो भी थोड़ा जा होर अगे लैके एक एग्जाम्पल दे दिता है कि परवरिश 18 साल पहले शुरू हो जाए, क्योंकि माँ उस तरह की बनेगी तो अगे बच्चा उस तरह का बन पाएगा। तो असी भैन जी नूं इनवाइट करिए, मैं घट बोला क्योंकि टाइम शॉर्ट है। भैन हरजिंदर कौर जी, टॉपिक रहेगा एक जोत दोहे मूर्ति। एक बार फिर फतेह दी बख्शिश करो जी। वाहिगुरु जी का खालसा, वाहिगुरु जी की फतेह। भाई साहब बहुत सोहनी गल कर रहे सी कि असी मातावां भैणां किवें बनना है, ते गुरु साहब सानू दसदे है मत माता पिता संतोख। रोल रिस्पॉन्सिबिलिटी दोनों की बराबर है, घट किसे दी नहीं है, क्योंकि साडा शिंगार ही गुरु साहब ने दस्या ना, सहज संतोख सिंगारिया मिठा बोलनी। साडी सब तो वड्डी दौलत परिवार विच यही है। ते आओ विषय नाल जुड़िए, थोड़ी जी आरंभक गल करिए। गुरु साहब कहंदे ने मानस जन्म दुलंब है, होत ना बारंबार। सानू पता है जी सारिया नू कि 84 लख जूना तो बाद वारी आई है मनुख देह दी साड़ी। कई जन्म कीट पतंगे ते कई जोनिया विच भों के ये मनुख दी देह सानू मिली है लम्मी उड़ीक दे बाद। ते ये मनुख दी देह मिली है सब तो सुप्रीम। गुरु साहब कहंदे ने अवर जोन तेरी पनहारी, इस धरती मैं तेरी सिकदारी। हुण ते सरदारी दा टाइम है, ते कायनात विच तू आया संसार दे सारे रंग मानण लई। कादर दी कुदरत ते जिहड़ा सरदारी करेगा ते फिर उहनूं शिंगारेगा भी ना जी, उहनूं सवारेगा भी ना, उसनूं इक नवा रूप देगा ना। सल्तनत ते ना ते साडा तादी बनेगा ना, पर होया की है संसार विच। असी संसार दे सुख मानन लग्यां आरंभ च ही लोक लाग दे विच फस गए। सच विसारता सी लोक लाज, हर काम विच लोक लाज सानू सामने आ गई। लोक लाज सानू घेरा पा लिया, साडी मैं मेरी ने कला कलेश वधाता सारा वधा दिता, ते बहुत सारे विकार जिन्हां दा असी विकास विगास कर लिया। गुरु साहब कहंदे इस देही अंदर पंच चोर वसे। लुटना ते इन्हां नूं सी, भजाउणा ते इन्हां नूं सी, पर ये साडे ते आवी हो गए। भावां गुरु साहब सानूं रोज दसदे ने काम क्रोध काया को गल है ज्यों कंचन सुहागा ढाले, पर साडा जीवन ये सारे विच ही रह गया ते जीवन वेस्ट होया तुरिया जा रहा, लगातार वेस्ट होया तुरिया जा रहा। बलिहार जाइए जिस घर विच बैठे हाँ, जिस गुरु की गोद विच बैठे हाँ। गुरु पातशाह ने सानू इन्हां दुखां दा इलाज दिता है, परमार्थ का एक मार्ग दिता है, इन्हां चों बाहर निकलन का एक सौखा तरीका दिता है। सानू एक ऐसी जुगत दिती है कि बड़े सौखे तरीके असी इहदे चों बाहर आ के असी जीवन दे आशे नू प्राप्त कर सकते हैं। गुरु साहब कहिंदे भी जिहड़े कर्म धर्म तू कर रहा ना, वह तो कर्म धर्म पखंड जो दिसे तिन तिन जम जा गाती लुटे। ये तो सब जमा दा समान तू कट्ठा कर रहा, तो गुरु साहब ने सानू जुगत दिती। ये विकार सानू लाचार बनाते कदों है, जदों असी संसार दे रस्मां रिवाजां नाल जुड़ते हैं।
ਤੇ ਸੰਸਾਰ ਵਿੱਚ ਰਸਮ ਰਿਵਾਜ ਕਿਹੜੇ ਸੀ ਪਰਿਵਾਰ ਦੇ, ਸੰਸਾਰਕ ਤਾਣੇ ਬਾਣੇ ਦੇ ਵਿੱਚ, ਕਾਦਰ ਦੀ ਕੁਦਰਤ ਵਿੱਚ ਦੋ ਹੀ ਰੂਪ, ਦੋ ਹੀ ਜਾਤ, ਨਰ ਤੇ ਮਾਦਾ, ਆਦਮੀ ਤੇ ਔਰਤ। ਸੰਸਾਰ ਵਿੱਚ ਜਦੋਂ ਔਰਤ ਤੇ ਮਰਦ ਦਾ ਮਿਲਣਾ, ਗੱਲ ਕਰਨਾ, ਸਾਂਝ ਕਰਨਾ ਇਹ ਅਯੋਗ ਹੈ, ਇਲੀਗਲ ਹੈ। ਸਮਾਜਿਕ ਤਰੀਕੇ ਵਿੱਚ, ਵਿਆਹ ਦੇ ਤਰੀਕੇ ਵਿੱਚ ਇਸ ਨੂੰ ਯੋਗ ਬਣਾ ਦਿੱਤਾ, ਸਹਿਜ ਬਣਾ ਦਿੱਤਾ ਸੰਸਾਰ ਨੇ। ਪਰ ਇਹਦੇ ਵਿੱਚ ਅਡੰਬਰ ਕਿੰਨੇ ਆ ਗਏ, ਇਹਦਾ ਸਿਸਟਮ ਤਾਣਾ ਬਾਣਾ ਕਿਹੋ ਜਿਹਾ ਬਣ ਗਿਆ, ਅੱਜ ਤੇ ਹੋਰ ਵੀ ਉਲਝ ਗਿਆ। ਸਾਹਿਬ ਨੇ ਸਾਨੂੰ ਇਸ ਤਾਣੇ ਬਾਣੇ ਚੋਂ ਬਾਹਰ ਕੱਢ ਕੇ ਵਿਆਹ ਦੀ ਜਗ੍ਹਾ ਕੀ ਦਿੱਤਾ, ਆਨੰਦ ਕਾਰਜ। ਸਾਨੂੰ ਇੱਕ ਸਿਸਟਮ ਦਿੱਤਾ ਸਮਾਜ ਨੂੰ, ਸੰਸਾਰ ਨੂੰ ਰੋਸ਼ਨੀ 'ਚ ਲਿਆਉਣ ਲਈ। ਬਟ ਬਦਕਿਸਮਤੀ ਇਹ ਕਿ ਅਸੀਂ ਆਪਣੇ ਘਰ ਵਿੱਚ ਵੀ ਇਸ ਨੂੰ ਨਹੀਂ ਸਮਝ ਸਕੇ, ਆਪਣੇ ਘਰ ਵਿੱਚ ਵੀ ਇਸ ਦਾ ਲਾਹਾ ਨਹੀਂ ਲੈ ਸਕੇ। ਇਹ ਵਿਆਹ ਤਾਂ ਇੱਕ ਦਿਨ ਦੀ ਬਾਤ ਹੈ, ਪਰ ਇਹ ਨਿਰਵਾਹ ਸਾਰੀ ਜ਼ਿੰਦਗੀ ਦਾ ਹੈ। ਇੱਕ ਸਮਾਂ ਸੀ ਸਾਡੇ ਘਰਾਂ ਵਿੱਚ ਜਦੋਂ ਆਨੰਦ ਕਾਰਜ ਹੁੰਦੇ ਸੀ ਅਤੇ ਸਿੱਖਿਆ ਅਤੇ ਸਿਹਰੇ ਪੜ੍ਹੇ ਜਾਂਦੇ ਸਨ, ਜੋ ਬੜੇ ਜ਼ਰੂਰੀ ਹੁੰਦੇ ਸਨ। ਅੱਜ ਤਾਂ ਕੋਈ ਕਿਸੇ ਦੀ ਸੁਣਦਾ ਹੀ ਨਹੀਂ। ਗੁਰੂ ਸਾਹਿਬ ਨੇ ਸਾਨੂੰ ਇੱਕ ਆਨੰਦਮਈ ਸਲੀਕਾ ਦੇ ਦਿੱਤਾ, ਜਿਸ ਵਿੱਚ ਸ਼ਰਮ ਧਰਮ ਦੀ ਪ੍ਰਧਾਨਤਾ ਦੇ ਦਿੱਤੀ ਅਤੇ ਇੱਕ ਸਮਾਜਿਕ ਪ੍ਰਾਣੀ ਹੁੰਦਿਆਂ ਜੀਵਨ ਕਲਾ ਗੁਰੂ ਸਾਹਿਬ ਨੇ ਸਾਨੂੰ ਸਿਖਾਈ। ਹਜ਼ੂਰ ਨੇ ਆਨੰਦ ਕਾਰਜ ਦੀ ਵਿਧੀ 'ਚ ਸਾਨੂੰ ਇਹੀ ਦੱਸਿਆ, ਧੰਨ ਪਿਰ ਇਹ ਨਾ ਆਖੀਣ, ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਏ ਸੋਏ। ਗੁਰੂ ਸਾਹਿਬ ਨੇ ਇੱਥੇ ਜੋਤ ਦੇ ਸੰਕਲਪ ਨੂੰ ਅੱਗੇ ਰੱਖ ਦਿੱਤਾ ਕਿ ਪਹਿਲਾਂ ਤਾਂ ਤੂੰ ਆਪਣੇ ਰੂਪ ਨੂੰ ਪਛਾਣ ਲੈ, ਮਨ ਤੂੰ ਜੋਤ ਸਰੂਪ ਹੈ। ਨਰ ਮਾਦਾ ਹੁੰਦਿਆਂ, ਔਰਤ ਮਰਦ ਹੁੰਦਿਆਂ ਅਸੀਂ ਆਪਣੇ ਆਪਣੇ ਗੁਣਾਂ ਦੇ ਵਿੱਚ ਪ੍ਰਧਾਨਤਾ ਲੈ ਲਈਏ, ਐਜੂਕੇਟ ਕਰ ਲਈਏ। ਜੋ ਅਕਾਲ ਪੁਰਖ ਨੇ ਗੁਣ ਮੈਨੂੰ ਸਹਿ ਸੁਭਾਅ ਦਿੱਤੇ ਨੇ ਉਹਨਾਂ ਵਿੱਚ ਗੁਣ ਲਈਏ, ਸਹਿਜ ਉਹਨਾਂ ਗੁਣਾਂ ਵਿੱਚ ਪਰਪੱਕ ਹੋ ਜਾਈਏ ਅਤੇ ਫਿਰ ਗ੍ਰਸਥ ਆਸ਼ਰਮ ਵਿੱਚ ਇਹਨਾਂ ਦੋਨਾਂ ਗੁਣਾਂ ਦੀ ਸਾਂਝ ਪਾ ਲਈਏ, ਇਹਨਾਂ ਦੋਨਾਂ ਨੂੰ ਬਲੈਂਡ ਕਰ ਲਈਏ। ਇਹਨਾਂ ਗੁਣਾਂ ਦੀ ਸਾਂਝ ਪਾਉਂਦਿਆਂ ਏਕ ਜੋਤ ਦੋਏ ਮੂਰਤੀ ਦੇ ਸੰਕਲਪ ਰਾਹੀਂ ਸਭ ਮੈਂ ਜੋਤ ਦੀ ਐਕਸਰਸਾਈਜ਼ ਕਰ ਲਈਏ। ਪਹਿਲਾਂ ਇੱਕ ਤੋਂ ਦੋ ਇਕੱਠੇ ਹੋਣਗੇ ਤਾਂ ਹੀ ਬਹੁਤੇ ਇਕੱਠੇ ਹੋਣਗੇ ਨਾ, ਇਕੱਠਾ ਸਾਰਾ ਕੁਛ ਤਾਂ ਇਕੱਠਾ ਨਹੀਂ ਹੋਏਗਾ। ਆਦਤ ਤਾਂ ਬਣਦਿਆਂ ਬਣਦਿਆਂ ਬਣੇਗੀ, ਔਰ ਜਿਸ ਆਦਤ ਵਿੱਚ ਸਵਾਰਥ, ਮੇਰਾ ਆਪਣਾ ਜੀਵਨ ਸ਼ਾਮਲ ਹੋਏਗਾ ਉਹ ਸੌਖੀ ਬਣ ਜਾਏਗੀ, ਕਿਉਂਕਿ ਮੈਨੂੰ ਆਪਣੇ ਸੁੱਖ, ਮੈਨੂੰ ਆਪਣੇ ਸਵਾਰਥ, ਮੈਨੂੰ ਆਪਣੇ ਅੱਗਾ ਸਵਾਰਨ ਦੀ ਗੱਲ ਪਹਿਲੇ ਹੈ, ਉਹ ਆਪਣਾ ਸਵਾਰਦੇ ਸਾਰਾ ਸਵਰ ਜਾਏ ਤਾਂ ਇਹ ਤਾਂ ਕਮਾਲ ਦੀ ਬਾਤ ਹੈ ਨਾ। ਗੁਰੂ ਸਾਹਿਬ ਨੇ ਸਾਨੂੰ ਇੱਕ ਬਹੁਤ ਇਹ ਵਧੀਆ ਮਾਰਗ ਦੇ ਦਿੱਤਾ ਵੀ ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਦੇ ਰਾਹ 'ਤੇ ਕਿਵੇਂ ਤੁਰਨਾ ਹੈ। ਜੀਵਨ ਦਾ ਜੋ ਆਸ਼ਾ ਹੈ ਸਾਨੂੰ, ਇਸ ਧਰਤੀ 'ਤੇ ਸਿੱਖਦਾਰੀ ਕਿਵੇਂ ਸਥਾਪਿਤ ਹੋਏਗੀ, ਜਦੋਂ ਤੈਨੂੰ ਪਤਾ ਹੋਏਗਾ ਸੰਸਾਰ 'ਚ ਤੂੰ ਲੈਣ ਕੀ ਆਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਤਾਜ ਤੇਰੇ ਕਿਤੇ ਨਾਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਨਿਰੰਕਾਰ ਦੇ ਰਾਹ 'ਤੇ ਪਰਿਵਾਰ ਵਿੱਚ ਰਹਿੰਦੇ ਹੀ ਤੁਰਨਾ, ਅਦਰਵਾਈਜ਼ ਸੰਸਾਰ ਵਿੱਚ ਕੀ ਹੋਇਆ, ਇਹ ਨਰ ਤੇ ਮਾਦਾ ਦੀਆਂ ਤਾਕਤਾਂ ਨੇ ਬਹੁਤ ਸੰਸਾਰ ਦਾ ਘਾਣ ਕੀਤਾ। ਜਿਹਦੇ ਕੋਲ ਸੱਤਾ ਸੀ ਉਹਨੇ ਸੱਤਾ ਰਾਹੀਂ ਸਮਾਜ ਦਾ ਘਾਣ ਕੀਤਾ, ਅਤੇ ਜਿਹੜਾ ਇਕੱਲਾ ਸੀ ਉਹਨੇ ਘਰ ਵਿੱਚ ਔਰਤ ਨੂੰ ਹੀ ਦੱਬ ਲਿਆ। ਬੜਾ ਔਰਤ ਉੱਤੇ ਤਸ਼ੱਦਦ ਹੋਇਆ, ਕਿਉਂਕਿ ਔਰਤ ਦੇ ਗੁਣ ਦਾ ਵਿਕਾਸ ਨਹੀਂ ਹੋਇਆ। ਹਾਂ, ਇਸ ਧਰਤੀ 'ਤੇ ਇਹ ਨਹੀਂ ਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ, ਗੁਰਮਤਿ ਤੋਂ ਪਹਿਲਾਂ ਕੋਈ ਮਤ ਨਹੀਂ ਆਏ, ਮਤ ਵੀ ਆਏ। ਵੇਦਾਂ ਦੇ ਸਮੇਂ ਦੇ ਵਿੱਚ ਵੀ ਬਾਬਾ ਕਬੀਰ ਜੀ ਨੇ ਸੰਸਾਰ ਨੂੰ ਬੜਾ ਚੈਲੰਜ ਕੀਤਾ, ਸਮਾਜਿਕ ਗਲਤ ਪ੍ਰਥਾਵਾਂ ਨੂੰ ਚੈਲੰਜ ਕੀਤਾ, ਅਤੇ ਵੈਦਿਕ ਕਾਲ ਵਿੱਚ ਕਿਤੇ ਔਰਤ ਨੂੰ ਆਪਣਾ ਪਤੀ ਚੁਣਨ ਦਾ ਹੱਕ ਵੀ ਰਿਹਾ, ਕਿਉਂਕਿ ਉਦੋਂ ਔਰਤ ਜਦੋਂ ਸਿੱਖਿਅਤ ਸੀ, ਧਰਮ ਦੀ ਵਿੱਦਿਆ, ਵੇਦਾਂ ਦੀ ਵਿੱਦਿਆ ਉਹਦੇ ਕੋਲ ਸੀ, ਜਦੋਂ ਵਿੱਦਿਆ ਉਹਦਾ ਆਧਾਰ ਸੀ, ਉਹ ਜਾਗੀ ਹੋਈ ਸੀ, ਉਦੋਂ ਆਪਣਾ ਰਾਈਟ ਵੀ ਐਕਸਰਸਾਈਜ਼ ਕਰਦੀ ਰਹੀ। ਪਰ ਬਹੁਤੀ ਵਾਰ ਇਹ ਤਸ਼ੱਦਦ ਬਹੁਤ ਬਹੁਤ ਵੱਡੇ ਪੱਧਰ ਤੱਕ ਰਿਹਾ, ਇਸ ਪੱਧਰ ਤੱਕ ਅੱਜ ਵੀ ਹੈ। ਮੈਂ ਰਾਤ ਡਿਸਕਸ ਕਰ ਰਹੀ ਸੀ, ਤੁਸੀਂ ਦੱਸੋ, ਇੱਕ ਸਮਾਂ ਸੀ ਕਿ ਔਰਤ ਮੰਦਰਾਂ ਵਿੱਚ ਦੇਵਦਾਸੀ ਬਣਾ ਕੇ ਰੱਖੀ ਗਈ, ਉਹਦਾ ਘਾਣ ਹੋਇਆ। ਸ਼ਾਇਦ ਤੁਹਾਨੂੰ ਯਾਦ ਹੋਏ, ਇੱਕ ਅੱਧਾ ਸਾਲ ਪਹਿਲਾਂ ਕਸ਼ਮੀਰ ਦੇ ਵਿੱਚ
ਕਿਸੇ ਮੰਦਰ ਵਿੱਚ ਇੱਕ ਬੱਚੀ ਨਾਲ ਬਲਾਤਕਾਰ ਖੋਂਦੀ ਇੱਕ ਪੰਡਿਤ ਵੱਲੋਂ ਇੱਕ ਸਟੋਰੀ ਆਈ ਸੀ ਜਿਹੜਾ ਉਹਨੂੰ ਬਾਅਦ ਵਿੱਚ ਮਾਰ ਦਿੱਤਾ ਗਿਆ ਅਤੇ ਜੋ ਅੱਜ ਦਿੱਲੀ ਵਿੱਚ ਵਾਪਰਿਆ ਇੱਕ ਬੱਚੀ ਜੋ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀ ਇੱਕ ਮੁਸਲਮਾਨ ਮੁੰਡੇ ਦੇ ਨਾਲ 35 ਟੋਟੇ ਕਰਕੇ ਮਤਲਬ ਇਨਸਾਨ ਹੈਵਾਨ ਕਿਸ ਲੈਵਲ ਤੱਕ ਬਣ ਸਕਦਾ ਹੈ ਇਸ ਤੋਂ ਵੱਡੀ ਕੋਈ ਸੰਸਾਰ 'ਤੇ ਮਿਸਾਲ ਨਹੀਂ ਇਹ ਕਹਾਣੀ ਹੈ ਨਾ ਜੀ ਇਹ ਮਨੁੱਖੀ ਕਦਰਾਂ ਦਾ ਕਹਾਣ ਹੈ ਜਾਂ ਮੈਂ ਕਹਾਂ ਰਾਤ ਮੈਂ ਗੱਲ ਕਹੀ ਸੀ ਇਸ ਦਾ ਵੱਡਾ ਕਾਰਨ ਹੈ ਦਿਮਾਗੀ ਦਿਵਾਲੀਆਪਨ ਇਹ ਸਾਈਕੀ ਕੇਸਿਸ ਨੇ ਇਹ ਉੱਪਰੋਂ ਖਾਲੀ ਲੋਕ ਨੇ ਉਹਨਾਂ 'ਤੇ ਤਰਸ ਕਰਨ ਦੀ ਲੋੜ ਹੈ ਉਹ ਅੰਦਰੋਂ ਬਿਮਾਰ ਨੇ ਨਹੀਂ ਤਾਂ ਐਵੇਂ ਕਿਵੇਂ ਹੋ ਸਕਦਾ ਹੈ ਇਹ ਤਾਂ ਜਾਨਵਰ ਵੀ ਕੋਈ ਨਹੀਂ ਕਰਦਾ ਜਾਨਵਰ ਵੀ ਆਪਣੇ ਬੱਚੇ ਨੂੰ ਪਿਆਰ ਕਰਦਾ ਆਪਣੇ ਕਬੀਲੇ ਨੂੰ ਪਿਆਰ ਕਰਦਾ ਉਹਨੂੰ ਪਤਾ ਮੈਂ ਸ਼ਿਕਾਰ ਕਿਸ ਦਾ ਕਰਨਾ ਅਤੇ ਕਿਸ ਦਾ ਨਹੀਂ ਕਰਨਾ ਪਰ ਇਹ ਹੈਵਾਨੀਅਤ ਦਾ ਸਿਖਰ ਹੈ ਔਰ ਇਹ ਸਦੀਆਂ ਤੋਂ ਹੁੰਦਾ ਆਇਆ ਹੋਇਆ ਕੀ ਹੈ ਕਿ ਔਰਤ ਦੇ ਪੰਜ ਰੂਪ ਆਪਾਂ ਕਹਿੰਦੇ ਹਾਂ ਉਹ ਮਾਂ ਹੈ ਉਹ ਪਤਨੀ ਹੈ ਉਹ ਭੈਣ ਹੈ ਉਹ ਧੀ ਹੈ ਉਹ ਦੋਸਤ ਮਿੱਤਰ ਪ੍ਰੇਮਿਕਾ ਕੁਛ ਵੀ ਕਹਿ ਸਕਦੇ ਹੋ ਤੁਸੀਂ ਪਰ ਇਸ ਸੰਸਾਰ ਵਿੱਚ ਇਹ ਰਿਸ਼ਤੇ ਚੱਲਦੇ ਨੇ ਇਹ ਹੈ ਨੇ ਪਰ ਉਹਨੂੰ ਬਹੁਤਾ ਤੌਰ 'ਤੇ ਕਿਵੇਂ ਦੇਖਿਆ ਜਾਂਦਾ ਕਾਮ ਰੂਪ ਵਿੱਚ ਵੇਖਿਆ ਜਾਂਦਾ ਉਹਨੂੰ ਭੋਗ ਦੀ ਵਸਤੂ ਦੇ ਰੂਪ ਵੇਖਿਆ ਜਾਂਦਾ ਅਤੇ ਬਦਕਿਸਮਤੀ ਇਹ ਹੈ ਕਿ ਪਦਾਰਥ ਅਤੇ ਸੰਸਾਰ ਵਿੱਚ ਔਰਤ ਆਪਣੇ ਆਪ ਨੂੰ ਪ੍ਰੈਜੈਂਟ ਵੀ ਉੱਦਾਂ ਹੀ ਕਰ ਰਹੀ ਹੈ ਉਸ ਦਾ ਨੰਗੇਜ਼ ਉਸ ਦੀ ਵੇਸ਼ ਭੂਸ਼ਾ ਉਸ ਦਾ ਆਚਾਰ ਵਿਹਾਰ ਸਭ ਕੁਝ ਇਸ ਪਤਨ ਨੂੰ ਇਨਵਾਈਟ ਕਰ ਰਿਹਾ ਕਹਾਵਤ ਤੇ ਇਹ ਸੀ ਵੀ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ ਕਮ ਸੇ ਕਮ ਅਸੀਂ ਕੋਈ ਵੀ ਫੈਸ਼ਨ ਕਰ ਲਈਏ ਕੋਈ ਇਨਕਾਰੀ ਨਹੀਂ ਬਟ ਉਹ ਇਹੋ ਜਿਹਾ ਨਾ ਹੋਵੇ ਜੋ ਸਾਹਮਣੇ ਵਾਲਿਆਂ ਦੇ ਅੱਖਾਂ ਦੇ ਵਿੱਚ ਕੋਈ ਲੋਭ ਲਾਲਚ ਪੈਦਾ ਕਰ ਦੇਵੇ ਜਾਂ ਮੇਰੇ ਵੱਲ ਮੈਲੀ ਨਜ਼ਰ ਦੇਖਣ ਲਈ ਮਜਬੂਰ ਕਰ ਦੇਵੇ ਪਰ ਇਸ ਸਮਾਜ ਵਿੱਚ ਹੋਇਆ ਅਤੇ ਇਸ ਪੱਧਰ ਤੱਕ ਧਾਰਮਿਕ ਪੱਧਰ 'ਤੇ ਵੀ ਹੋਇਆ ਆਪਾਂ ਸੁਣਦੇ ਸੀ ਵੀ ਇਸਲਾਮ ਦੇ ਵਿੱਚ ਕਹਿੰਦੇ ਸਨ ਵੀ ਬਈ ਤੁਸੀਂ ਜੇ ਧਰਮ ਨੂੰ ਅਪਣਾਓਗੇ ਤਾਂ ਤੁਹਾਨੂੰ 16 ਸਾਲਾਂ ਦੀਆਂ ਹੂਰਾਂ ਮਿਲਣਗੀਆਂ ਮਤਲਬ ਕਿੰਨੀ ਤ੍ਰਾਸਦੀ ਦੀ ਗੱਲ ਹੈ ਕਿ ਗੱਲ ਧਾਰਮਿਕ ਪ੍ਰਾਪਤੀ ਦੀ ਹੈ ਗੱਲ ਮਜ਼ਹਬ ਨੂੰ ਅਪਣਾਉਣ ਦੀ ਹੈ ਅਤੇ ਔਰਤ ਦਾ ਤਿਰਸਕਾਰ ਵਿੱਚ ਕਿੱਥੇ ਆ ਰਿਹਾ ਪਰ ਇਸ ਸੰਸਾਰ ਵਿੱਚ ਚੱਲਦਾ ਆਇਆ ਬਲਿਹਾਰ ਜਾਈਏ ਗੁਰੂ ਨਾਨਕ ਪਾਤਸ਼ਾਹ ਤੋਂ ਜਿਨ੍ਹਾਂ ਨੇ ਔਰਤ ਦੀ ਬਰਾਬਰੀ ਨਹੀਂ ਸਤਿਕਾਰ ਵੀ ਦਿੱਤਾ ਜਿਨ੍ਹਾਂ ਨੇ ਸੰਸਾਰ ਦੀ ਉਸ ਕਾਣੀ ਵੰਡ ਕਰਨ ਵਾਲੇ ਉਸ ਜ਼ਾਲਮ ਨਜ਼ਰੀਏ ਨੂੰ ਮੈਂ ਹਰ ਮਰਦ ਨੂੰ ਨਹੀਂ ਕਹਿੰਦੀ ਪੰਜੇ ਉਂਗਲਾਂ ਕਿਤੇ ਵੀ ਬਰਾਬਰ ਨਹੀਂ ਬਹੁਤ ਸਤਿਕਾਰਿਤ ਪੁਰਸ਼ ਵੀ ਹਨ ਜਿਨ੍ਹਾਂ ਨੇ ਸਮਾਜ ਵਿੱਚ ਬਹੁਤ ਵਧੀਆ ਕੰਟਰੀਬਿਊਸ਼ਨ ਕਰਕੇ ਔਰਤ ਦੇ ਸਤਿਕਾਰ ਵਿੱਚ ਬਹੁਤ ਵੱਡਾ ਹਿੱਸਾ ਵੀ ਪਾਇਆ ਪਰ ਬਹੁਤੀ ਤਾਂ ਬਹੁਤਾਂਤ ਵਿੱਚ ਜੋ ਹੋਇਆ ਉਸ ਦੀ ਬਾਤ ਆਪਾਂ ਕਰਦੇ ਹਾਂ ਅਤੇ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਕਮਾਲ ਕਰ ਦਿੱਤੀ ਸਾਨੂੰ ਪਥ ਪ੍ਰਦਰਸ਼ਕ ਬਣਾ ਦਿੱਤਾ ਗੁਰਬਾਣੀ ਵਿੱਚ ਸਾਹਿਬਾਂ ਨੇ ਕਹਿ ਦਿੱਤਾ ਵੀ ਹੇ ਜੀਵ ਤੂੰ ਜੇ ਜੀਵਨ ਦਾ ਆਸ਼ਾ ਪ੍ਰਾਪਤ ਕਰਨਾ ਤੇ ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿ ਨਹੀਂ ਗੁਣੀ ਜਾ ਕੇ ਉਸ ਸੁਹਾਗਣਦਾਰ ਨੂੰ ਪੁੱਛੋ ਜਿਹਨੇ ਆਪਣੇ ਪਰਿਵਾਰਕ ਪਤੀ ਨੂੰ ਆਪਣੇ ਵਸ ਵਿੱਚ ਕੀਤਾ ਹੋਇਆ ਤੇ ਉਹ ਗੁਣ ਕਿਹੜੇ ਸਾਹਿਬ ਨਰਸੇ ਸਹਿਜ ਸੰਤੋਖ ਸਿਗਾਰਿਆ ਮਿੱਠਾ ਬੋਲਣੀ ਉਹ ਜੀਵ ਰੂਪੀ ਨਾਰ ਇੱਥੇ ਗੁਰੂ ਸਾਹਿਬ ਜਦੋਂ ਬਾਤ ਕਰਦੇ ਨੇ ਤੇ ਕੇਵਲ ਔਰਤ ਮਰਦ ਦੀ ਬਾਤ ਨਹੀਂ ਕਰ ਰਹੇ ਗੁਰੂ ਸਾਹਿਬ ਜੀਵ ਰੂਪੀ ਨਾਰ ਆਖਦੇ ਨੇ ਸੰਬੋਧਨ ਔਰਤ ਤੇ ਮਰਦ ਦੋਨਾਂ ਨੂੰ ਹੈ ਕਿ ਹੇ ਜੀਵ ਰੂਪੀ ਨਾਰ ਜੇ ਤੂੰ ਅਕਾਲ ਪੁਰਖ ਨੂੰ ਪਾਉਣਾ ਜੇ ਤੂੰ ਉਹਦੇ ਦਰ ਤੇ ਪ੍ਰਵਾਨ ਚੜ੍ਹਨਾ ਤੇ ਬਸ ਫਿਰ ਮੋਹ ਕੇ ਬੋਲਣ ਬੋਲੀਏ ਜਿੱਤ ਸੁਣ ਧੜੇ ਪਿਆ ਫਿਰ ਸਹਿਜ ਸੰਤੋਖ ਸਿਗਾਰਿਆ ਮਿੱਠਾ ਬੋਲਣੀ ਫਿਰ ਨਿਵਣ ਸੋ ਅੱਖਰ ਖਵਣ ਗੁਣ ਜੇਬਾ ਮਣੀਆਂ ਮੰਤ ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਧ ਫਿਰ ਮਿੱਠਤ ਨੀਵੀ ਨਾਨਕਾ ਫਿਰ ਸਿਮਲ ਰੁੱਖ ਸਰਾਏ ਰਾਤ ਦੀ ਰਗਤ ਮੁੱਚ ਕੋਏ ਜੇ ਆਵੇ ਆਸ ਕਰ ਜਾਏ ਦੇ ਰਾਸੇ ਕੁ ਫਿਰ ਕੇਵਲ ਤੇ ਕੇਵਲ ਨਿਮਰਤਾ ਸਾਡੀ ਹੰਬਲਨੈਸ ਸਾਡੀ ਮਿਠਾਸ ਫਿਰ ਖਿਮਾ ਦਾ ਦਾਨ
ਕਿਸੇ ਦੇ ਬੋਲ ਕਬੂਲ ਸਹਾਰਨਾ ਕਹਿੰਦੇ ਨੇ ਤਪਾਂ ਤੋਂ ਵੱਡਾ ਤਪ ਹੈ ਤੇ ਕਿਸੇ ਨੂੰ ਅਣਜਾਣ ਸਮਝਦਿਆਂ ਮਾਫ ਕਰ ਦੇਣਾ ਤੇ ਉਸ ਨੂੰ ਸਹੀ ਰਾਹ ਦਿਖਾਉਣਾ ਇਹ ਕੰਮ ਸਾਡੀ ਮਿੱਠੀ ਜ਼ੁਬਾਨ ਕਰ ਸਕਦੀ ਹੈ। ਗੁਰੂ ਸਾਹਿਬ ਸਾਨੂੰ ਰੋਜ਼ ਸਵੇਰੇ ਪੱਕਾ ਕਰ ਦਿੰਦੇ ਨੇ ਮੌਕੇ ਬੋਲਣ ਬੋਲੀਏ ਜਿਸ ਸੁਣਤ ਰਹੇ ਪਿਆ। ਦੂਜੇ ਪਾਸੇ ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕਰ ਦਿੱਤੀ। ਔਰਤ ਦੀ ਐਕਸਪਲੋਇਟੇਸ਼ਨ ਦੀ ਵਿਥਿਆ ਬਲੰਬੀ ਹੈ ਪਰ ਇੱਥੇ ਮੈਂ ਛੋਟੀ ਜਿਹੀ ਗੱਲ ਘਰ ਪਰਿਵਾਰ ਦੀ ਵੀ ਕਰ ਲਵਾਂ। ਇੱਕ ਵਾਰ ਇੱਕ ਬੜੇ ਫੇਮਸ ਮਨੋਵਿਗਿਆਨੀ ਹੋਏ ਨੇ GM ਜੌਨ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਅੱਜ ਦੇ ਘਰ ਅਤੇ ਪੁਰਾਣੇ ਘਰਾਂ ਵਿੱਚ ਕੀ ਫਰਕ ਹੈ ਅਤੇ ਜਵਾਬ ਸੀ ਮਨੋਵਿਗਿਆਨੀ ਦਾ, ਜੰਮੇ ਤਾਂ ਅਸੀਂ ਘਰਾਂ ਵਿੱਚ ਸੀ ਪਰ ਵੇਖਦੇ ਵੇਖਦੇ ਘਰ ਮਕਾਨ ਹੋ ਗਏ। ਜੰਮੇ ਤਾਂ ਅਸੀਂ ਘਰਾਂ ਵਿੱਚ ਸੀ, ਘਰ ਕਿਹੜਾ ਸੀ? ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਉਹ ਘਰ ਜਿੱਥੇ ਅੰਮ੍ਰਿਤ ਵੇਲੇ ਗੁਰਬਾਣੀ ਦੇ ਜਾਪ ਹੁੰਦੇ ਸਨ, ਉਹ ਘਰ ਜਿੱਥੇ ਬੀਬੀ ਅਮਰੋ ਜਿਹੀਆਂ ਨੂੰਹਾਂ ਦੁੱਧ ਵਿੱਚ ਮਧਾਣੀ ਪਾਉਂਦਿਆਂ ਰਿਸ਼ਤੇ ਵਿੱਚ ਸਹੁਰੇ ਨੇ ਪਤਿਓਰੇ ਨੂੰ ਵੀ ਗੁਰੂ ਦੇ ਮਾਰਗ 'ਤੇ ਤੋਰ ਦਿੰਦੀਆਂ ਨੇ, ਕਹਿ ਕੇ ਨਹੀਂ ਤੋਰਦੀਆਂ, ਗੁਰਬਾਣੀ ਦੀ ਜਾਗ ਸਹਿ ਸੁਭਾਏ ਜੀਵਨ ਦੀ ਰਵਾਨੀ ਬਣ ਤੁਰਦੀ ਹੈ ਅਤੇ ਕਰਾਮਾਤ ਉਸ ਪੱਧਰ ਦੀ ਹੋ ਜਾਂਦੀ ਹੈ ਕਿ ਸੰਸਾਰ ਆਖ ਰਿਹਾ ਗੁਰੂ ਸੇਵਾ ਵਿੱਚ ਜੁਟੇ ਨੂੰ ਇਹ ਅਮਰੂ ਨਿਥਾਵਾਂ ਹੈ, ਅੱਧੀ ਰਾਤ ਵੇਲੇ ਖੱਡੀਆਂ ਨਾਲ ਠੇਡੇ ਖਾ ਕੇ ਡਿੱਗ ਰਿਹਾ ਅਤੇ ਗੁਰੂ ਦੀ ਬਾਣੀ ਉਸ ਬੱਚੀ ਦੇ ਮੂੰਹ ਤੋਂ ਨਿਕਲੀ ਅੰਮ੍ਰਿਤ ਬਾਣੀ ਅੰਮ੍ਰਿਤ ਵੇਲੇ ਦੀ ਬਾਣੀ ਦਰਜਾ ਕੀ ਦਵਾਉਂਦੀ ਹੈ ਨਿਮਾਣਿਆਂ ਦਾ ਮਾਣ ਨਿਤਾਣਿਆਂ ਦਾ ਤਾਣ ਨਿਓਟਿਆਂ ਦੀ ਓਟ ਨਿਆਸਰਿਆਂ ਦਾ ਆਸਰਾ। ਗੁਰੂ ਅਮਰਦਾਸ ਘਰ ਤਾਂ ਉਹ ਸੀ ਜਦੋਂ ਨਾਨੀ ਦਾਦੀ ਚੌਂਕੇ ਵਿੱਚ ਪੈਰ ਨਹੀਂ ਰੱਖਣ ਦਿੰਦੇ ਸੀ ਕਿ ਪਹਿਲਾਂ ਪਾਠ ਕਰੋ, ਪਹਿਲਾਂ ਇਸ਼ਨਾਨ ਕਰੋ, ਪਹਿਲਾਂ ਪਾਠ ਕਰੋ, ਪਹਿਲਾਂ ਅੰਮ੍ਰਿਤ ਵੇਲਾ ਸੰਭਾਲੋ ਫਿਰ ਮੂੰਹ 'ਚ ਗਰਾਈ ਜਾਏਗੀ। ਉਹ ਮਾਂ ਜਾਗੀ ਹੋਈ ਸੀ, ਉਹ ਮਾਂ ਪੜੀ ਨਹੀਂ ਗੁੜੀ ਹੋਈ ਸੀ, ਉਸ ਨੂੰ ਪਤਾ ਸੀ ਕਿ ਸਰੀਰ ਦੀ ਖੁਰਾਕ ਤੋਂ ਪਹਿਲਾਂ ਅਧਿਆਤਮ ਦੀ ਖੁਰਾਕ ਮੇਰੇ ਬੱਚੇ ਦੇ ਜੀਵਨ ਨੂੰ ਸਵਾਰੇਗੀ, ਇਹ ਜੀਵਨ ਭਰ ਇਸ ਦੇ ਨਾਲ ਚੱਲੇਗੀ ਅਤੇ ਇਸ ਖੁਰਾਕ ਤੋਂ ਬਾਅਦ ਖਾਣ ਵਾਲਾ ਭੋਜਨ ਵੀ ਅੰਮ੍ਰਿਤ ਬਣ ਜਾਏਗਾ, ਗੁਰੂ ਕਾ ਲੰਗਰ ਬਣ ਕੇ ਜੀਵਨ ਦੇ ਵਿੱਚ ਅਸਰ ਕਰੇਗਾ, ਉਸ ਨੂੰ ਪਤਾ ਸੀ। ਅਤੇ ਘਰਾਂ ਵਿੱਚ ਕੀ ਸੀ? ਸਹਿਜ ਅਤੇ ਸੰਤੋਖ ਸੀ। ਘਰ ਕੀ ਸਨ? ਇਕੱਠੇ ਸਨ, ਇੱਕ ਸਾਈਕਲ ਹੁੰਦਾ ਸੀ ਅਤੇ ਤਾਏ ਚਾਚੇ ਸਾਰੇ ਵਰਤ ਲੈਂਦੇ ਸਨ। ਅੱਜ ਸਭ ਦੇ ਕਮਰੇ ਅਲੱਗ, ਅੱਜ ਸਭ ਦੇ ਲੈਪਟੋਪ ਅਲੱਗ, ਅਕਸਰ TV ਵੀ ਅਲੱਗ, ਪਰ ਫਿਰ ਵੀ ਘਰਾਂ ਵਿੱਚ ਕਲਾ ਕਲੇਸ਼ ਪਹਿਲੇ ਨਾਲੋਂ ਕਿਤੇ ਜ਼ਿਆਦਾ ਹੈ। ਅੱਜ ਸਭ ਦੇ ਜਿੰਨੇ ਜੀ ਓਨੇ ਮੂੰਹ। ਅੱਜ ਅਸੀਂ ਘਰ ਦੇ ਫੋਨ ਦੇ ਨਾਲ ਤਾਂ ਕੈਨੇਡਾ ਅਮੈਰੀਕਾ ਵਿੱਚ ਗੱਲ ਕਰ ਲੈਂਦੇ ਹਾਂ ਪਰ ਮਨ ਦੀ ਵਿਥਿਆ ਸਾਨੂੰ ਦੂਜੇ ਕਮਰੇ 'ਚ ਪਏ ਘਰ ਦੇ ਜੀ ਦੀ ਨਹੀਂ ਪਤਾ। ਇਹ ਸੱਚ ਹੈ ਸਮਾਜ ਦਾ। ਇਹ ਘਰ ਮਕਾਨ ਬਣ ਗਏ, ਉਸ ਮਕਾਨ ਦੀ ਅਗਲੀ ਪਛਾਣ ਹੈ। ਕਦੇ ਘਰ ਦਾ ਜੀ ਕਿਰਤ ਕਮਾਈ ਕਰਕੇ ਜਦੋਂ ਘਰ ਆਉਂਦਾ ਸੀ, ਘਰ ਆ ਕੇ ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਕਰਦਾ ਸੀ, ਮਿਲ ਬੈਠਦਾ ਸੀ, ਰਹਿਰਾਸ ਸਾਹਿਬ ਦਾ ਵੇਲਾ ਇਕੱਠਾ ਹੁੰਦਾ ਸੀ, ਸ਼ੁਕਰਾਨੇ ਦੀ ਅਰਦਾਸ ਹੁੰਦੀ ਸੀ, ਤੇਰੇ ਭਾਣੇ ਵਿੱਚ ਦਿਨ ਸੁੱਖ ਦਾ ਬਤੀਤ ਹੋਣ ਦੀ ਬਾਤ ਹੁੰਦੀ ਸੀ ਅਤੇ ਘਰ ਵਿੱਚ ਇੱਕ ਸਿੱਖ ਦੋਏ ਸਾਧ ਸੰਗ ਬਣਦਾ ਸੀ। ਅੱਜ ਕੀ ਹੋ ਰਿਹਾ? ਘਰਾਂ ਦੇ ਸਟੇਟਸ ਸਥਾਪਿਤ ਹੋ ਰਹੇ ਨੇ, ਡਰਾਇੰਗ ਰੂਮ ਵਿੱਚ ਇੱਕ ਬਾਰ ਬਣ ਰਹੀ ਹੈ। ਵੱਡੇ ਘਰ ਦੀ ਪਛਾਣ ਹੈ ਕਿ ਘਰ ਵਿੱਚ ਇੱਕ ਬਾਰ ਹੈ। ਇਹ ਬਾਰ ਕਿਉਂ ਹੈ? ਇੱਕ ਨਵਾਂ ਲਫ਼ਜ਼ ਹੈ, ਚਿੱਲ ਕਰਦੇ ਹਾਂ। ਸਾਰਾ ਦਿਨ ਕੰਮ ਕਰਕੇ ਥੱਕੇ ਹਾਂ, ਇਹ ਚਿਲਿੰਗ ਟਾਈਮ ਹੈ, ਇਹ ਰਿਲੈਕਸਿੰਗ ਟਾਈਮ ਹੈ। ਅਤੇ ਇਹ ਰਿਲੈਕਸੇਸ਼ਨ ਕਿੱਦਾਂ ਦੀ ਹੈ? ਉਹ ਨਸ਼ਾ ਜੋ ਤੁਹਾਨੂੰ ਆਤਮਕ ਤੌਰ 'ਤੇ ਸਵਾਹ ਦਿੰਦਾ ਹੈ, ਉਹ ਨਸ਼ਾ ਜਦੋਂ ਸਿਰ ਚੜ੍ਹ ਕੇ ਬੋਲਦਾ ਉਦੋਂ ਕਲਾ ਕਲੇਸ਼ ਨੂੰ ਜਨਮ ਦਿੰਦਾ, ਉਹ ਨਸ਼ਾ ਘਰ ਵਿੱਚ ਮੌਤ ਤੱਕ ਕਰਵਾ ਦਿੰਦਾ ਅਤੇ ਉਹ ਨਸ਼ਾ ਹਰ ਦਿਨ ਤੁਹਾਨੂੰ ਆਤਮਕ ਤੌਰ 'ਤੇ ਮਾਰ ਦਿੰਦਾ।
ਅੱਜ ਸਾਡੇ ਘਰਾਂ ਦੇ ਵਿੱਚ ਉਹ ਪਛਾਣ ਬਣ ਗਿਆ, ਡਰਾਇੰਗ ਰੂਮ ਦਾ ਬਾਹਰ ਇਹ ਪਛਾਣ ਬਣ ਗਿਆ। ਅੱਜ ਸਿੱਖ ਪਰਿਵਾਰਾਂ ਦੇ ਆਨੰਦ ਕਾਰਜ ਕਾਕਟੇਲ ਤੋਂ ਸ਼ੁਰੂ ਹੁੰਦੇ ਨੇ। ਸਾਨੂੰ ਵਿਚਾਰਨਾ ਪਵੇਗਾ, ਬਖਸ਼ਿਸ਼ ਤਾਂ ਹੈ ਇੱਥੇ ਏਕ ਜੋਤ ਦੋਏ ਮੂਰਤੀ ਦੀ, ਤੇ ਰਸਤਾ ਅਸੀਂ ਕਿਹੜਾ ਅਪਣਾ ਲਿਆ। ਗੁਰੂ ਸਾਹਿਬ ਨੇ ਤਾਂ ਗ੍ਰਸਤ ਆਸ਼ਰਮ ਦੀ ਪ੍ਰਧਾਨਤਾ ਦਿੱਤੀ ਤੇ ਮਾਣ ਇੰਨਾ ਦੇ ਦਿੱਤਾ ਇੱਥੇ ਕਿ ਇਸ ਗ੍ਰਸਤ ਰੂਪੀ ਗੱਡੀ ਦੇ ਦੋਨੋਂ ਪਹੀਏ ਨੇ, ਪਤੀ ਪਤਨੀ ਦੋਨੋਂ ਪਹੀਏ ਨੇ, ਤੇ ਇੱਕ ਤੋਂ ਬਿਨਾਂ ਦੂਜਾ ਪਹੀਆ ਚੱਲ ਹੀ ਨਹੀਂ ਸਕਦਾ। ਜੇ ਇੱਕ ਭਟਕ ਜਾਵੇ, ਜੇ ਇੱਕ ਔਖ ਵਿੱਚ ਆ ਜਾਵੇ, ਦੂਜਾ ਬਾਂਹ ਫੜ ਕੇ ਕੱਢ ਲੈਂਦਾ, ਦੂਜਾ ਮਦਦ ਕਰਦਾ। ਇੰਟਰਡਿਪੈਂਡੈਂਟ ਹੈ ਇਹ ਰਿਲੇਸ਼ਨਸ਼ਿਪ, ਤੇ ਇੱਥੇ ਕੋਈ ਊਚ ਨੀਚ ਵਾਲੀ ਬਾਤ ਹੀ ਨਹੀਂ। ਇੱਥੇ ਤੇ ਮੈਂ ਤੋਂ ਤੂੰ ਦਾ ਸਫ਼ਰ ਸ਼ੁਰੂ ਹੋ ਜਾਂਦਾ, ਇੱਥੇ ਤੇ ਮੇਲ ਫੀਮੇਲ ਦਾ ਭੇਦ ਹੀ ਮੁੱਕ ਜਾਂਦਾ। ਇੱਥੇ ਤਾਂ ਇੱਕ ਪਾਲਣਹਾਰ ਉਹ ਮਾਤ ਪਿਤਾ, ਤੂੰ ਮਾਤ ਪਿਤਾ ਹੰਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁੱਖ ਹਨੇਰੇ। ਦੂਜਾ ਅਸੀਂ ਮਾਤ ਪਿਤਾ ਬਣ ਕੇ ਪਰਿਵਾਰ ਵਿੱਚ ਬੱਚਿਆਂ ਦੇ ਸੁੱਖਾਂ ਦਾ ਸਰੋਤ ਬਣਨ ਲਈ ਤੁਰਦੇ ਹਾਂ। ਇੱਥੇ ਭਾਈ ਕਾਨ ਸਿੰਘ ਨਾਭਾ ਉਹਨਾਂ ਬਖਸ਼ੇ ਹੋਏ ਸਮਿਆਂ ਦੀ ਬਾਤ ਕਰਦਿਆਂ ਮਹਾਨ ਕੋਸ਼ ਵਿੱਚ 251 ਵਿੱਚ ਇੱਕ ਛੋਟੀ ਜਿਹੀ ਸਾਖੀ ਦਾ ਵਰਣਨ ਕਰਦੇ ਹਨ ਕਿ ਇੱਕ ਪਤੀ ਪਤਨੀ ਰੰਕਾ ਤੇ ਬੰਕਾ ਹੋਏ। ਸ਼ਾਇਦ ਸੁਣੀ ਹੋਵੇ ਤੁਸੀਂ ਸਾਖੀ। ਉਹ ਦੋਨੋਂ ਗੁਰਮੁਖ ਪਿਆਰੇ, ਗੁਰਮਤ ਦੇ ਧਾਰਨੀ, ਸੱਚਮੁੱਚ ਏਕ ਜੋਤ ਦੋਏ ਮੂਰਤੀ ਦੇ ਪੰਧੀ ਸਫ਼ਰ ਕਰਦਿਆਂ ਕਿਤੇ ਜਾ ਰਹੇ ਨੇ, ਤੇ ਤੁਰੇ ਜਾਂਦੇ ਰਸਤੇ ਵਿੱਚ ਰੰਕਾ ਪਤਨੀ ਵੇਖਦੀ ਹੈ ਕਿ ਜ਼ਮੀਨ 'ਤੇ ਕੋਈ ਸੋਨੇ ਦੀ ਚੀਜ਼ ਪਈ ਹੈ। ਉਹ ਦੇਖਦੀ ਹੈ ਅਤੇ ਪਿੱਛੇ ਵੇਖਦੀ ਹੈ ਕਿ ਪਤੀ ਬੰਕਾ ਜੀ ਪਿੱਛੇ ਆ ਰਹੇ ਨੇ, ਅਤੇ ਉਹ ਕੀ ਕਰਦੀ ਹੈ, ਮਿੱਟੀ ਚੁੱਕਦੀ ਹੈ ਅਤੇ ਉਹਦੇ ਉੱਤੇ ਪਾ ਦਿੰਦੀ ਹੈ। ਪਿੱਛੋਂ ਬੰਕਾ ਜੀ ਸਵਾਲ ਕਰਦੇ ਨੇ ਵੀ ਇਹ ਕੀ ਕਰ ਰਹੇ ਹੋ, ਅਤੇ ਉਹ ਆਖਦੀ ਹੈ ਕਿ ਮੈਂ ਸੋਚਿਆ ਗੁਰੂ ਦੀ ਬੜੀ ਮਿਹਰ ਹੈ, ਬੜੀ ਤ੍ਰਿਪਤੀ ਹੈ, ਬੜਾ ਸੰਤੋਖ ਹੈ ਜੀਵਨ ਵਿੱਚ, ਕਿਤੇ ਇਹ ਸੋਨੇ ਦੀ ਚਮਕ ਡੁਲਾ ਨਾ ਦੇਵੇ, ਮੈਂ ਇਸ ਉੱਤੇ ਮਿੱਟੀ ਪਾ ਰਹੀ ਹਾਂ ਕਿ ਤੁਹਾਡੀ ਨਜ਼ਰ ਹੀ ਇਸ 'ਤੇ ਨਾ ਪਵੇ, ਪਤੀ ਦੀ ਨਜ਼ਰ ਹੀ ਇਸ 'ਤੇ ਨਾ ਪਵੇ, ਇਹ ਨਿਕਲ ਜਾਵੇ। ਅਤੇ ਅੱਗੋਂ ਬੰਕਾ ਜੀ ਜਵਾਬ ਦਿੰਦੇ ਨੇ, ਭਾਗਵਾਨੇ ਮਿੱਟੀ ਉੱਤੇ ਮਿੱਟੀ ਦਾ ਕੀ ਪਾਉਣਾ। ਇਹ ਹੈ ਬਖਸ਼ੀਆਂ ਰੂਹਾਂ ਦੀ ਬਾਤ ਕਿ ਪਤਨੀ ਜਿਸ ਪਤੀ ਦਾ ਇਮਾਨ ਡੋਲ ਨਾ ਜਾਏ ਉਸ ਲਈ ਤਿਆਰੀ ਕਰਦੀ ਹੈ। ਪਤੀ ਤੇ ਪਹਿਲਾਂ ਹੀ ਉਸ ਤੋਂ ਅੱਗੇ ਵੱਧ ਗਿਆ, ਪਤੀ ਤੇ ਪਹਿਲਾਂ ਹੀ ਉਹ ਸੋਨੇ ਦੀ ਚਮਕ ਨੂੰ ਵੀ ਮਿੱਟੀ ਜਾਣ ਰਿਹਾ। ਜਦੋਂ ਅਸੀਂ ਗੁਰਸਿੱਖੀ ਜੀਵਨ ਦੀਆਂ ਸਾਖੀਆਂ ਨੂੰ ਪੜ੍ਹਦੇ ਹਾਂ ਤੇ ਸਾਡੇ ਜੀਵਨ ਲਈ ਉਹ ਚਾਨਣ ਮੁਨਾਰੀਆਂ ਬਣਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਦੀਆਂ ਲੀਲਾ ਅਸੀਂ ਭੁੱਲ ਗਏ ਹਾਂ। ਪਹਿਲਾਂ ਨਾਨੀਆਂ ਦਾਦੀਆਂ ਬੜੀਆਂ ਸਾਖੀਆਂ ਸੁਣਾਉਂਦੀਆਂ ਹੁੰਦੀਆਂ ਸਨ, ਅਤੇ ਮੈਨੂੰ ਲੱਗਦਾ ਉਹ ਸਾਰੀਆਂ ਸਾਖੀਆਂ ਸਮੁੱਚੇ ਜੀਵਨ ਦਾ ਸੁਣਿਆ ਨੇ, ਸਮੁੱਚਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਨੇ। ਮੈਂ ਆਪ ਨੂੰ ਬੇਨਤੀ ਕਰਾਂਗੀ, ਜੇ ਆਪਾਂ ਰਲ ਕੇ ਜਪਜੀ ਸਾਹਿਬ ਦੀ ਇੱਕ ਇੱਕ ਪੌੜੀ ਦੇ ਅਰਥ ਕਰੀਏ, ਵਿਆਖਿਆ ਕਰੀਏ, ਅਤੇ ਉਸ 'ਤੇ ਸਵਾਲ ਜਵਾਬ ਕਰੀਏ, ਫਿਰ ਪੜਚੋਲ ਕਰੀਏ, ਫਿਰ ਆਪਣੇ ਸਾਹਮਣੇ ਰੱਖ ਕੇ ਆਪਣਾ ਲੇਖਾ ਜੋਖਾ ਕਰੀਏ, ਅਤੇ ਮੈਂ ਯਕੀਨ ਆਖਾਂਗੀ ਗੁਰੂ ਨਾਨਕ ਦਾ ਰੂਪ ਹੋਣ ਤੋਂ ਕਿਸੇ ਨੂੰ ਕੋਈ ਬਚਾ ਨਹੀਂ ਸਕਦਾ। ਮੈਂ ਪੜ੍ਹ ਰਹੀ ਸੀ 4 ਦਿਨ ਪਹਿਲਾਂ, ਕਿਸੇ ਕਵੀ ਨੇ ਕਿਹਾ ਕਿ ਹਰ ਬੱਚਾ ਜਦੋਂ ਪੈਦਾ ਹੁੰਦਾ ਉਹ ਗੁਰੂ ਨਾਨਕ ਦਾ ਰੂਪ ਹੀ ਹੁੰਦਾ। ਹੌਲੀ ਹੌਲੀ ਅਸੀਂ ਉਸ ਦੇ ਅੰਦਰਲਾ ਗੁਰੂ ਨਾਨਕ ਮਾਰ ਦਿੰਦੇ ਹਾਂ। ਇਹ ਸੱਚ ਹੈ, ਕਹਿੰਦੇ ਹਾਂ ਬੱਚਾ ਰੱਬ ਦਾ ਰੂਪ ਹੈ। ਕਿਉਂ? ਕਿਉਂਕਿ ਬੱਚਾ ਸੱਚ ਦਾ ਧਾਰਨੀ ਹੈ, ਬੱਚਾ ਝੂਠ ਨਹੀਂ ਬੋਲਦਾ, ਉਸਨੂੰ ਤੇਰ ਮੇਰ ਦਾ ਨਹੀਂ ਪਤਾ। ਜਿਉਂ ਜਿਉਂ ਸੰਸਾਰ ਦੀ ਹਵਾ ਲੱਗਦੀ ਹੈ, ਜਿਉਂ ਜਿਉਂ ਸਾਡੀ ਸਿੱਖਿਆ ਆਉਂਦੀ ਹੈ, ਬੱਚੇ ਦਾ ਰੂਪ ਵਿਗੜ ਜਾਂਦਾ। ਆਓ ਵੇਖੀਏ ਸਮਾਜ ਨੇ ਇਸ ਤਾਣੇ ਬਾਣੇ ਨੂੰ ਕਿਵੇਂ ਚਲਾਇਆ। ਗ੍ਰਸਥ ਆਸ਼ਰਮ ਦੀ ਪ੍ਰਧਾਨਤਾ ਲਈ ਆਪਾਂ ਜਿਸ ਧਰਤੀ 'ਤੇ ਬੈਠੇ ਹਾਂ, ਬਹੁ ਗਿਣਤੀ ਜਿਸ ਧਰਮ ਦੀ ਹੈ, ਉਹਨਾਂ ਨੇ ਇੱਥੇ ਮੰਨ ਲਿਆ ਕਿ ਬੰਦੇ ਦੀ ਉਮਰ 100 ਸਾਲਾਂ ਦੀ ਹੈ ਅਤੇ ਇਸ ਨੂੰ 4 ਹਿੱਸਿਆਂ 'ਚ ਵੰਡ ਦਿੱਤਾ। ਪਹਿਲੇ 25 ਸਾਲ ਆਪ ਸਭ ਨੂੰ ਪਤਾ ਹੈ ਬ੍ਰਹਮਚਾਰਿਆ ਦੇ, ਦੂਜੇ 25 ਸਾਲ ਗ੍ਰਸਥ ਦੇ, ਤੀਜੇ 25 ਸਾਲ ਫਿਰ ਕਹਿ ਦਿੱਤਾ ਵਾਨਪ੍ਰਸਤੀ ਲੈ ਲਓ, ਅਤੇ ਚੌਥੇ 25 ਸਾਲ ਸੰਨਿਆਸ ਦੇ। ਪਰ ਗੁਰੂ ਸਾਹਿਬ ਕਹਿੰਦੇ ਨੇ
जैसे करसान बोवे करसानी काची पाकी बाढ़ परानी की पता तेरी उम्र 100 साल है कि नहीं 25 भी है कि नहीं। ते इत्थे ते गुरु साहब कहंदे रे मन ऐसो कर सन्यासा बन से सदन सबे कर समझे मन ही माए उदासा। इत्थे ते गुरु साहब सानू गृहस्थी प्रधानता देंदिया जुगत देंदे ने उद्दम करेंदिया जियो तू कमावदिया सुख पुंच ध्यानदिया तू प्रभु मिल नानक उतरी चिंत। आपां पहला गल कीती ना किरत नू मुख रखिया धर्म दे रूप विच उद्दम तेरा पहला यतन है ते कमा के तू वंड ते संसार दियां खुशियां नू माण। इत्थे ते गुरु साहब ये कहंदे ने ते नाल ये भी कहंदे ने कि निता प्रति लेखा जोखा कर फरीदा जिनी कमी नाही गुण ते कमड़े विसार मत शर्मिंदा थी वी साईं दे दरबार। असी वेखदे आ सारे हिंदू मत ने कहा कि पहले 25 वरे ब्रह्मचारिया ते गुरु साहब कहंदे तेरा ब्रह्मचार ते सारी जीवन रहे निज नारी नाल ने रख ते संसार दी नार नाल ब्रह्मचार्य रख गल खत्म तेरी लाइफ दा डिसिप्लिन है। गृहस्थ आश्रम विच रहंदे आ तू संसार दे पंथ ते चलदे आ निरकार दे पंथ ते तुर पै तेरा सन्यास ते हर घड़ी है जैसे जल में कमल निरालम। तेरी अवस्था ते यह है कि किचड़ विच रहंदियां भी तू कमल दे फूल दी न्याय रहना क्योंकि तेरा मुख गुरु वाल है ते फिर तेरे सन्यास की बात ते सारा जीवन चलती है। गुरु घर दे विच जो सिस्टम गुरु साहब ने सानू दिता आनंद कारज का आओ आपां गल उत्थे करिए। असल दे विच आनंद कारज असी रस्मी कीते ने सारयां ने असल विच आनंद कारज नू असी समझिया नहीं। एक विधि है रिश्ते करन दी अज वो विधि निकल गई। अज दे बच्चे कहिंदे कंपैटेबिलिटी देखनी है पहला वेखना मेरा प्रोफेशन ते कुड़ी दा प्रोफेशन रलदा है पहला ये देखना है। संसारिक माया दी बात है सारी संसारिक माया दी बात है ते रिश्ते जुड़दे अज ने ते नाल ही कल टुट रहे ने। सिख घर विच ये बात किते नहीं हिंदू मत विच कन्या दान सी सिख घर विच ये आनंद कारज है ते आनंद कारज ते ओ है ना जिसले गुरु असी रोज पढ़दे आ आनंद पिया मेरी माए सतगुरु मैं पाया सतगुर तां पाया सहज सेती सहज मार गए मन वजियां वधाइयां। ये कारज ते हर पल वधाइयां लैण वाला है ते ये हर मेरी बात जेड़ी है हर मेरा कर्म जेड़ा उस लैवल दा है कि आनंद ही आनंद ऐसा है कि उस दे दीदार हुंदे ने इहदे विचों। मेरा ग्रस्त तां इन्ना पवित्र है गुरु साहब ने दिता ते इत्थे साडे एक कुड़माई दा तरीका जिसनों मंगनी भी कहा जांदा है। मंगनी किन्ना सोहना शब्द सी कि रिश्ता करना है ते पुत्तर वाला धी दे घर मंगण जावे। रवाज भी ये सीगा कि कुड़ी वाले नू मंगना ना पवे पुत्तर वाला मंगण जावे। असी कहंदे कुड़माई भी उसनू कहंदे ते गुरु साहब कहंदे ने कि सत संतोख कर पाओ कुड़म कुड़माई आया बलराम जीओ। लैके की आया सत संतोख कर पाओ केड़ा शिंगार लैके आया ते जदों इस भाव नाल असी दो सिरां दे जोड़न की बात करते हैं गृहस्थ आश्रम की बात करते हैं अपने बच्ची बच्चे लिए रिश्ते की बात करते हैं ते फिर सत संतोख अपना काम करता है रिश्ते विच ओ जो संसार दा होमे दा दिखावे दा दाज दा संताप है वह सारा इहदे विच किते नहीं आउंदा क्योंकि इत्थे ते कुड़माई तो बाद आनंद कारज होएगा ते आनंद कारज विच गुरु साहब जीव रूप नार नू कहिंदे ने किहड़ा दाज लैके तू तर हर प्रभ मेरे दा बाबला हर देवो दान मैं दाजो केड़ा दाज हर कपड़े हर सोभा देवो।
जित सवरे मेरा काजू। इथे ते ओदे नाम दी सोभा दा कपड़ा मंगिया जांदा है, ओ रख मंगी जांदी है जो जीवन भर साडे नाल चले। ते इथे कहंदे ने हौं जाए पुछां सुहाग सुहागण, तुसी क्यों पर पायड़ा प्रभ मेरा, मैं ऊपर नदर करी पर साचे मैं छोड़िया मेरा तेरा। गल इत्थे खत्म है। जदों मंग कर ली, आनंद कारज करन ली तुरे, ते लावां दा की मतलब है? मिलाप संजोग दी घड़ी है। ये संजोग किवें जुड़ना है? मैं तो तू दे सफर ले जुड़ना है। ये संजोग है कि अज तक अपने पिता दे घर विच बच्चे ने अपने गुणा विच परपक्ता कीती है, बच्ची ने अपने गुणा विच परपक्ता कीती है, प्रोफेशनली असी अपने पैरां ते खड़े होए हां, हुण असी रल के जो कुछ सिखिया है उस समाज नूं देना है, उस संसार नूं देना है। पशु ते मनुख दे जीवन विच यही फर्क है कि पशु दे जीवन विच ये डिसिप्लिन नहीं है, उस कोल ये कोई पैरामीटर नहीं है कि उसने समाज नूं एवें अगे वधाना गुणात्मक तौर ते। पर कमाल दी बात है कि पशु फिर चंगा करने, पशु करे चंगियाईयां, खड़खावे अमृत दे। अज जिन्ना भी तुसी देखो, कोई जंगल देख लो, किते वैटनरी हॉस्पिटल नाल नहीं हैगे, क्योंकि हर स्पीशी नूं पता है उदी जीवन क्रिया जिहड़ी है नैचुरल तरीके दी है, वह नेचर नूं कॉम्पलीमेंट करती है, सप्लीमेंट करती है नालों नाल। पर एक मनुख है जो अपनी कादर दी बख्शी कुदरत उस कायनात दा घाण कर रहा है, उसनू खत्म कर रहा है। ते आओ अज इसनू परिवार विच ही सवारना। ये संजोग किवें बने? मैं सोच रही सां बात कित्थों करिए, ते मैनू लगदा सी कि कोई भी गल करन दी लोड़ नहीं, केवल ते केवल वो चार लावां नू मुड़ पढ़न दी लोड़ है। चार लावां नू मुड़ के सानू गुड़न दी लोड़ है, क्योंकि जिहड़ा सच्चा धर्म है गुरु साहब ने सानू दृढ़ कराया, वधाई दी स्थिति तक सानू पहुंचाया। ते पहली लाम विच गुरु साहब की कहंदे आ, हर पहलड़ी लाम प्रवृत्ति करम दृढ़ाया। सारे बोलिए, हर पहलड़ी लाम प्रवृत्ति करम दृढ़ाया बलराम जियो, बाणी ब्रह्मा वेद धर्म दृढ़ो, पाप तजाया बलराम जियो। धर्म दृढ़ो हर नाम त्यावो, सिमरत नाम दृढ़ाया सतगुर गुर पूरा आरादो, सब किल विख पाप गवाया। सहज आनंद होवा वडभागी, मन हर हर मीठा लाया, जन कहे नानक लाम पहली आरंभ काज रजाया। प्रवृत्ति कर्म जीवन दा कर्म है। प्रवृत्ति तो निर्वृत्ति वल किवें तुरिया जाए? ये मेरे जीवन दे कर्म विच्चों पाप निकल जावे, पाप दा अंश निकल जावे, काम क्रोध दा अंश निकल जावे, मेरियां क्रियावां धर्मी हो जान, काम मेरा प्रेम विच बदल जावे, क्रोध मेरा सूरवीरता विच चला जावे, लोभ मेरा किरत विच कन्वर्ट हो जावे, मोह मेरा प्रेम दा सूचक बन जावे, ते हंकार मेरा स्वैमान बन जावे कि मैं गुरु दा सिख हाँ। मेरे जीवन दी एक भी कमी मेरे गुरु वल इशारा करती है, मेरे जीवन दी एक भी कमी सिख पंथ नूं निमोशी दवाउंदी है। पर ये पाप कर्म तड़ाक तजा के जो प्रवृत्ति तो निर्वृत्ति वल मनुख दा जीवन तुरदा है, ते फिर पहली लाम गुरु पातशाह कहंदे ने आरंभ काज रचाया। इसे नूं गुरु साहब ने कहा कि काज आरंभ होया, सतगुर गुर पूरा आरादो, सब किल विख पाप गवाया। ते दूजी लाम विच सतगुर कहंदे ने जदों ये पाप तज गया, जदों प्रवृत्ति निर्वृत्ति हो गई, जदों ये जीवन दे कर्म दी रवानी हो गई, फिर दूजी लाम विच हर दूजड़ी लाम सतगुर पुरख मिलाया बलराम जियो, निरपो पै मन होए होमे मैल गवाया बलराम जियो, निर्मल पौ पाया हर गुण गाया, हर वेखे राम हदूरे हर आत्म राम पसारिया स्वामी, सरब रहा परपूरे अंतर बाहर हर प्रभ एको, मिल हर जन मंगल गाए
जन नानक दूजी लाम चलाई अनहद शब्द वजाई। जदों दूजी लाम दे विच पातशाह कहिंदे ने सतगुर पुरख किवें मिलिया, जदों मेरी मैं मुक गई, जदों मेरा मन निर्मल भाव विच हो गया, प्रेम विच हो गया, मैं तो तू दा सफर शुरू हो गया। फिर मैं नहीं सब तू, जीवन साथी नाल पक्की गंढ बन गई। फिर अज तो मेरे घर विच तेरा सत्कार, मेरे घर विच तेरा प्यार, ते आउण वाली लई पति दा परिवार अपना परिवार। हुण बात दो जीआं दी नहीं है, हुण बात है दो जीआं दी नहीं है, दो परिवारां दी सांझ दी है। जदों हौमे दी मैल मुक गई, फिर तां जित देखां ते तू, फिर तां सब में जोत जोत है सोए, तिस दे चानण सब में चानण होए। फिर ते अंदर बाहर इक्को हो गया, फिर मेरी मैं नहीं रही। फिर घर दे विच इह झगड़ा नहीं रहा कि मैं कमा के लियाना, मैं वड्डा, मैं ये करदा, मैं ये हाँ। फिर ते इह टीम वर्क हो गया। मैं हसदियां गल करांगी कि मैं एक घरेलू औरत सी बड़े सालों तक, तो जदों मजाक विच कदी घर विच गल होनी तो मेरे हसबैंड ने कहना, अच्छा तुसी भी अपनी कॉन्ट्रीब्यूशन दसो। मैं कहना, जी बहुत वड्डी कॉन्ट्रीब्यूशन है, तुसी कमाने हो, मैं खर्चदी हाँ, 50% पार्टनरशिप है, 50% पार्टनरशिप है। कमाना तो सौखा है, उन्हों जुगत नाल खर्चना बड़ा औखा है, बड़ा ही औखा है। फिर उत्तों हुणे भाई साहब ने कह दिता कि मावां ने यह सिखाउणा है, बच्चे बहुत चंगा करनगे तो परिवार की बात है, साढ़े परिवार के संस्कार ऐसे ने, कुछ माड़ा हो गया तो माँ ने कुछ सिखाया नहीं। ये छोटे छोटे दोष जड़े है, गुरु नानक पातशाह ने सानू कहा रोस ना कीजे उत्तर दीजे। इहदा जवाब बड़ी है ना, जिम्मेवारी तो सांझी है, जिम्मेवारी तो रोल मॉडल बन के दिखाउण दी है बच्चों नू। अज संसार विच ये दूजी लाउण दा मतलब समझाना बहुत औखा हो गया, क्योंकि असी कुराहे पै गए हाँ, साड़ी दौड़ दूजी हो गई, साड़ी मेल दी बात नहीं रही, साड़ा मेल केवल शरीर ते रह गया। एक किड्डी शर्म दी गल है, पर मैं खुल के गल करांगी। मैं क्योंकि चाइल्ड राइट कमीशन नाल डील करदी हाँ, स्कूलों विच पेरेंट टीचर्स मीटिंग होंदियां ने, 70% तो वध छोटे छोटे बच्चों के पेरेंट्स जो मीटिंग ले आते हैं, उन्होंने डायवोर्स फाइल होए हुए होंगे ने, तो बच्चों वो गल्लां सिखा रहे होंगे ने, पूरा जोर लग्या हुंदा ये दसन ते कि माँ माड़ी प्यो चंगा, प्यो माड़ा माँ चंगी। दोनों पासे इन्नी खुच धू हो रही है कि बच्चे मैंटली फ्रस्ट्रेट हो रहे हैं। मैं कल ही एक केस नाल डील किया, पिता टीचर है, वह कहिंदा मैं सवेरे 4 बजे उठ के बच्ची का खाना बनाना, मेरी वाइफ कुछ नहीं करती सवाए फोन तो, अपने कोल ब्रैड ते चिप्स रख लैंदी है, जे बच्चे नूं देना पए तो कहिंदी जैम ला के यही खा लो, मैं आप रोटी बनाना सब्जी बनाना, मेरी बच्ची का खाना ठीक होवे, उहदे बावजूद वह बच्ची नूं स्कूल नहीं भेजती। असी जदों माँ नूं बुलाया तो माँ ने किदा कहना सी, जी मैं तो सब कुछ करदी हाँ, मेरा बच्चा ये मैनू कुछ देंदा नहीं, मैनू वह नहीं करता। मैं कि जो तुहानू देंदा नहीं देंदा, बात गल बच्चे की करो। तो असी उस माँ के अगे एक वट्सअप चैट रख दिती, वो चैट जिहड़ी ऑडियो सी जिहदे विच माँ प्यो दोनों चीका मार मार के बोल रहे ने, ते बच्ची इक्को गल कही जा रही है, पापा चुप, मम्मी चुप, प्लीज़ चुप करो, प्लीज़ चुप करो। अनेकां वार बच्ची इक्को ही गल कह रही है कि प्लीज़ चुप करो, प्लीज़ चुप करो, प्लीज़ चुप करो। तो माँ आके कहती है कि मेरी बच्ची तो सहमी हुई है, इस करके स्कूल नहीं जाती। वो सहम किसने पैदा किया? मेरी हौमे ने। तो इत्थे इस दर ते आए हैं गुरु की मत लैण लई। गुरु साहब कहिंदे हौमे नावे नाल विरोध है, दोए ना वसे एक ताए। तो कहिंदे ने ना ग्रस्त दे दे विच ते गल है कि ग्रस्थी की एक अख हसदी है, एक रोंदी है। जिसने परिवार विच किसी के हंझू पूंझने नहीं सीखे, वह संसार विच किसी का कुछ नहीं सवार सकता। मेरा परिवार मेरा रोल मॉडल है। अज साडी कहानी थोड़ी औखी हो गई, क्योंकि जनरेशन गैप बहुत वड्डा हो रहा है। कई बार सानू बुजुर्ग हुंदिया औखा हुंदा है गल कहनी, पर मैं तुहानू एक गल यकीन नाल आखांगी, तुहाडा सहज संतोख ते प्रेम करामात करेगा घर विच।
ਬਹੁਤਾ ਹੁਕਮ ਅਸੀਂ ਦੇਣਾ ਨਹੀਂ। ਕੁਦਰਤ ਦੇ ਭੈ ਵਿੱਚ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਨੀ ਹੈ, ਹਮੇਸ਼ਾ ਅਰਦਾਸ ਕਰਨੀ ਹੈ ਤੇ ਆਪਣਾ ਯਤਨ ਕਰਨਾ ਹੈ ਕਿ ਅਸੀਂ ਆਪਣਾ ਇੱਕ ਚੰਗਾ ਨਮੂਨਾ ਬੱਚਿਆਂ ਅੱਗੇ ਪੇਸ਼ ਕਰਨਾ ਹੈ ਤੇ ਜਦੋਂ ਸਾਨੂੰ ਮੌਕਾ ਮਿਲੇਗਾ ਬੱਚਿਆਂ ਨਾਲ ਚੰਗੀ ਸਾਂਝ ਕਰਨੀ ਹੈ ਤੇ ਬੱਚਿਆਂ ਦੇ ਮਦਦਗਾਰ ਹੋ ਕੇ ਨਿਭੜਨਾ ਹੈ। ਬੱਚੇ ਜੇ ਕੁਛ ਗਲਤ ਵੀ ਕਰ ਰਹੇ ਹੈ ਤੇ ਉਹਨਾਂ ਨੂੰ ਡਾਂਟਣਾ ਇੱਦਾਂ ਨਹੀਂ ਹੁਕਮ ਦੇ ਤੌਰ ਤੇ, ਬਲਕਿ ਇਹ ਸੋਚਣਾ ਹੈ ਕਿ ਮੇਰੇ ਬੱਚੇ ਦੀ ਸਿਚੁਏਸ਼ਨ ਕੀ ਹੈ, ਕਾਰਨ ਕੀ ਹੈ ਕਿ ਬੱਚਾ ਇਹ ਸੋਚ ਰਿਹਾ, ਬੱਚੇ ਦਾ ਵਾਤਾਵਰਨ ਕੀ ਹੈ। ਤੁਹਾਨੂੰ ਕਵਰ ਕਰਨਾ ਪਏਗਾ ਉਸ ਵਾਤਾਵਰਨ ਦੀ ਨੈਗੇਟਿਵਿਟੀ ਵੀ ਤੇ ਬੱਚੇ ਨਾਲ ਪ੍ਰੇਮ ਦੀ ਤੰਦ ਵੀ ਗੂੜੀ ਕਰਨੀ ਪਏਗੀ। ਅੱਜ ਪੇਰੈਂਟਿੰਗ ਬਹੁਤ ਔਖੀ ਹੋ ਚੁੱਕੀ ਹੈ ਤੇ ਭਵਿੱਖ ਦੇ ਵਿੱਚ ਸੰਸਾਰ ਵਿੱਚ ਸਭ ਤੋਂ ਵੱਧ ਗਿਣਤੀ ਸਾਈਕੈਟ੍ਰਿਸਟ ਡਾਕਟਰਾਂ ਦੀ ਹੀ ਹੋਣੀ ਹੈ। ਇਮੈਜਿਨ ਕਰੋ ਸਾਡੇ ਭਵਿੱਖ ਦੇ ਬੱਚੇ ਮੈਂਟਲੀ ਅਨਹੈਲਥੀ ਹੋਣਗੇ। ਅੱਜ ਮੈਂਟਲ ਹੈਲਥ ਸਭ ਤੋਂ ਵੱਡਾ ਇਸ਼ੂ ਬਣ ਗਿਆ। ਗੁਰਸਿੱਖ ਹੁੰਦਿਆਂ, ਇੱਕ ਕਾਉਂਸਲਰ ਹੁੰਦਿਆਂ, ਜਦੋਂ ਅਸੀਂ ਗੁਰਸਿੱਖ ਹਾਂ, ਗੁਰਸਿੱਖ ਮਾਤਾ ਪਿਤਾ, ਗੁਰਸਿੱਖ ਨਾਨੀ ਦਾਦੀਆਂ, ਅਸੀਂ ਸਮਾਜ ਵਿੱਚ ਕਾਉਂਸਲਿੰਗ ਦਾ ਕੰਮ ਬਹੁਤ ਵਧੀਆ ਕਰ ਸਕਾਂਗੇ। ਕੁਛ ਦੇਰ ਲਈ ਤੁਹਾਡਾ ਬੱਚਾ ਤੁਹਾਡੇ ਤੋਂ ਨਕਾਰੀ ਹੋਏਗਾ, ਪਰ ਯਕੀਨਨ ਉਹੀ ਆ ਕੇ ਕਹੇਗਾ ਕਿ ਮੈਨੂੰ ਤੁਹਾਡੀ ਗੱਲ ਬਹੁਤ ਚੰਗੀ ਲੱਗੀ, ਮੈਂ ਬਾਅਦ ਵਿੱਚ ਸੋਚਿਆ। ਪਰ ਅਸੀਂ ਬੱਚੇ ਦੇ ਹੋਲਿਸਟਿਕ ਕੈਨਵਸ 'ਤੇ ਜ਼ਰੂਰ ਵੇਖਣਾ ਹੈ। ਗੁਰੂ ਸਾਹਿਬਾਂ ਦਾ ਜੀਵਨ ਸਾਡੇ ਸਾਹਮਣੇ ਹੈ। ਗ੍ਰਸਥ ਆਸ਼ਰਮ ਕੁਰਬਾਨੀ ਮੰਗਦਾ ਅੱਜ ਤੇ ਪ੍ਰੇਮ ਵਿੱਚ ਇਨਸਾਨ ਹਰ ਕੁਰਬਾਨੀ ਦੇਣ ਲਈ ਤਿਆਰ ਹੁੰਦਾ। ਉਹ ਕਹਿੰਦਾ ਮੈਂ ਨਹੀਂ, ਸਭ ਤੂੰ। ਪ੍ਰੇਮ ਤਾਂ ਲੈਣਾ ਹੁੰਦਾ ਹੀ ਨਹੀਂ ਨਾ, ਪ੍ਰੇਮ ਕੇਵਲ ਦੇਣਾ ਹੀ ਹੁੰਦਾ। ਗੁਰੂ ਸਾਹਿਬ ਕਹਿੰਦੇ ਜਿਸ ਪਾਰੇ ਪਿਆਰੇ ਸੁਣਿਓ ਤੇ ਸਾਗੇ ਮਰਵਣੀ ਹੈ। ਇਸ ਤੋਂ ਘੱਟ ਵਿੱਚ ਇਹਦਾ ਸਵਾਦ ਹੀ ਨਹੀਂ ਚੱਕ ਸਕਦੇ ਅਸੀਂ। ਤੇ ਜਦੋਂ ਅਸੀਂ ਸਮਾਜ ਦੇ ਕੈਨਵਸ ਨੂੰ ਵੇਖਾਂਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਹੋਕਾ ਰੋਜ਼ ਅਸੀਂ ਗੁਰੂ ਘਰ ਆ ਕੇ ਬੋਲ ਲੈਂਦੇ ਹਾਂ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਬੱਤ ਦਾ ਭਲਾ ਲੋਚਣਾ ਮੇਰੀ ਡਿਊਟੀ ਹੈ, ਮੈਂ ਆਪਣੇ ਘਰੋਂ ਲੈ ਚੁਣਾ। ਤੇ ਜਦੋਂ ਕਾਉਂਸਲਿੰਗ ਕਰਕੇ ਮੇਰਾ ਬੱਚਾ ਮੇਰੀ ਟੀਮ ਬਣ ਜਾਵੇਗਾ, ਉਦੋਂ ਮੈਂ ਗੁਆਂਢੀ ਦੇ ਬੱਚੇ ਦਾ ਜ਼ਿੰਮਾ ਵੀ ਚੱਕਣਾ। ਹੌਲੀ ਹੌਲੀ ਮੈਂ ਸਰਕਾਰ ਨੇ ਤੇ ਪਤਾ ਨਹੀਂ ਕਿਸ ਕਰਕੇ ਕਿਹਾ ਕਿ ਵੀਰ ਬਾਲ ਦਿਵਸ ਮਨਾਉਣਾ, ਪਰ ਆਓ ਆਪਾਂ ਲਾਹਾ ਲੈ ਲਈਏ। ਸਾਡੀ ਕੌਮ ਨੇ ਵੀ ਭੰਬਲ ਭੂਸਾ ਪਾ ਦਿੱਤਾ ਵੀ ਇਹ ਦਿਨ ਦਾ ਕੀ ਮਤਲਬ, ਇਹਦਾ ਇਹ ਨਾਂ ਨਹੀਂ, ਇਹਦਾ ਉਹ ਨਾਂ ਨਹੀਂ, ਸਾਡਾ ਇਸ ਗੱਲ ਨਾਲ ਕੋਈ ਮਤਲਬ ਨਹੀਂ। ਅਸੀਂ ਮੁੜ ਕੇ ਪੁਰਾਣੀ ਰਵਾਇਤ 'ਤੇ ਆ ਜਾਈਏ। ਜਦੋਂ ਮਹੀਨਾ ਭਰ ਗੁਰੂ ਘਰ 'ਚ ਕਥਾ ਹੁੰਦੀ ਸੀ, ਸ਼ਹੀਦੀ ਦਿਨ ਹੁੰਦੇ ਸੀ, ਅਸੀਂ ਸਾਰੇ ਜੁੜਦੇ ਸੀ ਗੁਰੂ ਘਰ ਵਿੱਚ, ਉਹ ਕਥਾ ਰੋਜ਼ ਸੁਣਦੇ ਸੀ। ਸਾਡੇ ਘਰਾਂ 'ਚ ਪਕਵਾਨ ਨਹੀਂ ਪੱਕਦੇ ਸੀ, ਅਸੀਂ ਜ਼ਮੀਨਾਂ 'ਤੇ ਸੌਂਦੇ ਸੀ। ਸਾਡੇ ਘਰਾਂ ਵਿੱਚ ਉਹਨਾਂ ਦਿਨਾਂ 'ਚ ਵਿਆਹ ਸ਼ਾਦੀਆਂ ਨਹੀਂ ਹੁੰਦੀਆਂ ਸੀ, ਇਹ ਕੋਈ ਰਸਮ ਨਹੀਂ, ਬਸ ਕੇਵਲ ਅਤੇ ਕੇਵਲ ਮਨ ਨੂੰ ਸਾਧਣ ਦੀ ਬਾਤ ਹੁੰਦੀ ਸੀ ਕਿ ਅਸੀਂ 7 ਤੇ 9 ਵਰਿਆਂ ਵਿੱਚ ਹੋਈ ਕਰਾਮਾਤ ਜੀਵਨ ਦੀ ਉਸ ਉਚਾਈ ਨੂੰ ਮਾਣ ਸਕੀਏ ਅਤੇ ਆਪਣੀ ਕਮਿਟਮੈਂਟ ਨੂੰ ਓਨਾ ਵੱਡਾ ਕਰ ਸਕੀਏ ਤਾਂ ਜੋ ਸਾਡੇ ਬੱਚਿਆਂ ਦੇ ਵਿੱਚ ਵੀ ਇਸ ਲੈਵਲ ਦੀ ਕਮਿਟਮੈਂਟ, ਕਨਵਿਕਸ਼ਨ, ਜਜ਼ਬਾ ਪੈਦਾ ਹੋ ਸਕੇ। ਜਜ਼ਬਾ ਆਪਣੇ ਜੀਵਨ ਦੇ ਵਿੱਚ ਖੂਬਸੂਰਤ ਪਰਸਨੈਲਿਟੀ ਬਣਨ ਦਾ, ਜਜ਼ਬਾ ਸੰਸਾਰ ਦੇ ਵਿੱਚ ਹੋਏ ਅਨਿਆਂ ਨਾਲ ਲੜਨ ਦਾ, ਜਜ਼ਬਾ ਗੁਰੂ ਦਾ ਰੂਪ ਹੋ ਕੇ ਜਿਉਣ ਦਾ, ਰੋਲ ਮਾਡਲ ਬਣ ਕੇ ਸਾਹਿਬਜ਼ਾਦਿਆਂ ਨੂੰ ਆਪਣੇ ਵਾਰਸ ਆਖਣ ਦਾ। ਅੱਜ ਸਮਾਂ ਮੰਗ ਕਰਦਾ, ਬਹੁਤ ਦੂਰ ਜਾ ਚੁੱਕੇ ਹਾਂ, ਤੁਸੀਂ ਕਹੋਗੇ ਕੋਈ ਨਹੀਂ ਸੁਣਦਾ, ਸੁਣੇਗਾ ਜੇ ਆਪਾਂ ਇੰਨਾ ਹੀ ਵਾਅਦਾ ਕਰ ਲਈਏ। ਜੇ ਸਾਡੇ ਬਹੁਤ ਆਪਣੇ ਪਰਿਵਾਰ ਵਿੱਚ ਵੀ ਇਹਨਾਂ ਦਿਨਾਂ 'ਚ ਕੋਈ ਕਿਸੇ ਦਾ ਆਨੰਦ ਕਾਰਜ ਜਾਂ ਕੁਛ ਹੋਏਗਾ, ਮੈਂ ਨਹੀਂ ਜਾਣਾ, ਸੋਰੀ ਜੀ। ਸ਼ਹੀਦੀ ਜੋੜ ਵਿੱਚ ਜੁੜੇ ਹੋਏ ਹਾਂ ਅਤੇ ਇਹ ਦਿਨ ਕੇਵਲ ਅਤੇ ਕੇਵਲ ਸਾਹਿਬਜ਼ਾਦਿਆਂ ਨੂੰ ਸਮਰਪਿਤ ਨੇ ਅਤੇ ਇੱਕ ਹਫ਼ਤਾ ਗੁਰੂ ਘਰਾਂ 'ਚ ਮੈਂ ਤੁਹਾਨੂੰ ਬੇਨਤੀ ਕਰਾਂਗੀ, ਪ੍ਰੋਗਰਾਮ ਬਣਾਓ ਅਗਲੇ ਮਹੀਨੇ ਦਾ। ਇੱਕ ਹਫ਼ਤੇ ਦੇ ਪ੍ਰੋਗਰਾਮ ਬਾਲ ਕਵੀ ਦਰਬਾਰ ਕਰਾਓ, ਬਾਲਾਂ ਦੇ ਨਾਲ ਕੁਇਜ਼ ਕੰਟੈਸਟ ਕਰਾਓ, ਬੱਚਿਆਂ ਨਾਲ ਸਾਹਿਬਜ਼ਾਦਿਆਂ ਦੀ ਬਾਤ ਪਾਓ। ਜੇ ਕੁਛ ਵੀ ਨਹੀਂ ਆਉਂਦਾ ਤਾਂ ਵੱਡੀ ਸਕਰੀਨ ਦੇ ਉੱਪਰ ਇਹਨਾਂ ਦੀ ਸੇਵਾ ਲੈ ਲਓ। ਇਹ ਲੈਕਚਰ ਡਾਕੂਮੈਂਟ ਕਰਦੇ ਨੇ, ਇਹਨਾਂ ਨੂੰ ਕੋਈ ਵੱਡੀ ਸਕਰੀਨ ਲਾਓ ਅਤੇ ਸਾਹਿਬਜ਼ਾਦਿਆਂ ਦੀ ਫਿਲਮ ਵਿਖਾਓ। ਫਿਲਮ ਦਿਖਾਉਣ ਤੋਂ ਬਾਅਦ ਬੱਚਿਆਂ ਦਾ ਕੁਇਜ਼ ਕੰਟੈਸਟ ਕਰੋ, ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਂ 'ਤੇ ਅਵਾਰਡ ਦਿਓ, ਬੱਚਿਆਂ ਨੂੰ ਛੋਟੇ ਛੋਟੇ ਕੰਮ ਦਿਓ, ਬੱਚਿਆਂ ਦੀਆਂ ਸਪੋਰਟਸ ਕਰਾਓ, ਇੱਕ ਤੋਂ ਦੂਜੇ ਗੁਰਦੁਆਰਾ ਤੱਕ ਮੈਰਾਥੋਨ ਕਰਾਓ, ਵਾਕ ਕਰਾਓ ਸਾਹਿਬਜ਼ਾਦਿਆਂ ਦੇ ਨਾਂ 'ਤੇ। ਸੰਸਾਰ ਨੂੰ ਪਤਾ ਲੱਗੇ ਕਿ ਇਹੋ ਜਿਹਾ ਕ੍ਰਿਸ਼ਮਾ ਸੰਸਾਰ 'ਤੇ ਕਿਤੇ ਹੋਰ ਨਹੀਂ ਹੋਇਆ। ਜੋਤ ਦਾ ਜੋਤ ਨਾਲ ਰਲਣਾ ਅਤੇ ਜੋਤ ਦਾ ਇਸ ਸਮੇਂ ਜਾਗਰੂਕ ਹੋਣਾ ਜਦੋਂ ਉਮਰ 7 ਵਰਿਆਂ ਦੀ ਹੈ। ਹੁਣ ਮੈਂ ਕਹਿ ਰਹੀ ਸੀ ਨਾ ਕਿ ਬਾਬਾ ਨਾਨਕ 'ਤੇ ਅਸੀਂ ਵੀ ਬਣ ਸਕਦੇ ਹਾਂ,
ਜੇ ਜੀਵਨ ਸਚਿਆਰ ਪਦ ਤੇ ਤੁਰੇ, ਜੇ ਜੀਵਨ ਦਾ ਇਹ ਵਾਅਦਾ ਹੋਵੇ ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਜਦੋਂ ਇੱਥੇ ਹੋਵੇ ਕੀ ਸੀ, ਉਹ ਦਾਦੀ ਦੀ ਸੱਚੀ ਸੁੱਚੀ ਸਿੱਖਿਆ ਹੀ ਸੀ ਨਾ, ਦਾਦੀ ਦੀ ਸੱਚੀ ਸੁੱਚੀ ਲੋਰੀ ਸੀ ਨਾ। ਉਹ ਮਾਂ ਜਿਹਨੇ 7 ਵਰਿਆਂ ਤੱਕ ਬਾਲ ਗੋਬਿੰਦ ਰਾਏ ਨੇ ਤਾਂ ਪਿਤਾ ਨੂੰ ਵੇਖਿਆ ਨਹੀਂ। 7 ਵਰਿਆਂ ਦੇ ਬਾਲ ਗੋਬਿੰਦ ਰਾਏ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਸ ਵੇਲੇ ਤੇ ਉਸਦਾ ਨਾਮ ਵੀ ਚੱਕ ਨਾਨਕੀ ਸੀ, ਚੱਕ ਨਾਨਕੀ ਸੀ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹ ਨਗਰ ਵਸਾਇਆ ਸੀ ਬੇਬੇ ਨਾਨਕੀ ਦੇ ਨਾਂ ਤੇ, ਮਾਤਾ ਨਾਨਕੀ ਦੇ ਨਾਂ ਤੇ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੁੱਤਰ ਨੂੰ ਪਹਿਲੀ ਵਾਰ ਮਿਲਣ ਤੇ ਕੀ ਆਖਿਆ ਸੀ ਕਿ ਪੁੱਤਰ ਜੀ ਕੋਈ ਸ਼ਬਦ ਸੁਣਾਓ, ਤੇ ਬਾਲ ਗੋਬਿੰਦ ਰਾਏ ਨੇ ਸ਼ਬਦ ਕੀ ਸੁਣਾਇਆ ਸੀ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹੁਣ ਦੇਖੋ ਮਾਂ ਦੀ ਸਿੱਖਿਆ ਏ, ਮਾਂ ਕਿਸੇ ਯੂਨੀਵਰਸਿਟੀ ਚ ਨਹੀਂ ਪੜ੍ਹੀ, ਮਾਂ ਨੇ ਗੁਰਮਤ ਪੜ੍ਹੀ ਹੈ ਤੇ ਬੱਚੇ ਨੂੰ ਪੜ੍ਹਾਈ ਹੈ। ਔਰ ਉਹ ਚੱਕ ਨਾਨਕੀ ਆਨੰਦਪੁਰੀ ਬਣ ਗਿਆ, ਬਾਲ ਗੋਬਿੰਦ ਰਾਏ ਦੇ ਨਿਕਲੇ ਮੂੰਹ ਚੋਂ ਨਿਕਲੇ ਪਹਿਲੇ ਸ਼ਬਦ ਪਿਤਾ ਨਾਲ ਸਾਂਝ ਪਾਉਂਦਿਆਂ। ਇਹ ਇਤਿਹਾਸਕ ਪ੍ਰਮਾਣ ਨੇ। 43 ਵਰਿਆਂ ਦੀ ਉਮਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੋਈ ਹੈ, ਪਰ ਜਦੋਂ ਤੁਸੀਂ ਪਰਸਨੈਲਿਟੀ ਤੇ ਅਲੱਗ ਅਲੱਗ ਆਸਪੈਕਟਸ ਨੂੰ ਵੇਖੋਗੇ, ਕਿਆ ਕਮਾਲ ਦਾ ਵਿਕਾਸ ਹੈ, ਕਿਆ ਵਿਜ਼ਨ ਹੈ, ਕਿਆ ਸੂਝ ਹੈ। ਮਤਲਬ ਬਾਦਸ਼ਾਹ ਦਰਵੇਸ਼ੀ ਦਾ ਆਲਮ ਸਿਰੇ ਦਾ, ਦੋਨੋਂ ਪੱਖ ਸਿਰੇ ਦੇ ਨੇ। ਕਮਾਲ ਦੀ ਬਾਤ ਹੈ, ਸਰਬੰਸ ਵਾਰ ਕੇ ਵੀ, ਪ੍ਰੇਮ ਦੀ ਬਾਤ ਹੈ ਮਿੱਤਰ ਪਿਆਰੇ ਨੂੰ, ਹਾਲ ਮਰੀਦਾਂ ਦਾ ਕਹਿਣਾ, ਤੁਦ ਬਿਨ ਰੋਗ ਰਜਾਈਆਂ ਦਾ ਓਡਰ ਨਾਗ ਨਿਵਾਸਾਂ ਦੇ ਰਹਿਣਾ, ਤੇ ਕੀ ਪਰਿਵਾਰ ਵਿੱਚ ਰਹਿ ਕੇ ਇਹ ਸਾਂਝ ਅਸੀਂ ਨਹੀਂ ਪਾ ਸਕਦੇ। ਸਰਬੰਸ ਵਾਰ ਕੇ ਜੇ ਮੇਰੇ ਸਰਬੰਸਦਾਨੀ ਪਿਤਾ ਨੇ ਇਹ ਸਾਂਝ ਪਾਈ ਹੈ, ਤੇ ਮੈਂ ਪਰਿਵਾਰ ਵਿੱਚ ਰਹਿ ਕੇ ਇਹ ਨਹੀਂ ਪਾ ਸਕਦੀ। ਸਤਿਗੁਰ ਪੁਰਖ ਮਿਲਾਉਣ ਦੀ ਬਾਤ ਕਰ ਰਹੀ ਹਾਂ ਮੈਂ, ਜੋ ਦੂਜੀ ਲਾਮ ਵਿੱਚ ਅਸੀਂ ਕਦੇ ਪੜ੍ਹੀ ਸੀ ਪਰ ਬੁੜੀ ਨਹੀਂ। ਅੱਜ ਘਰ ਜਾ ਕੇ ਦੂਜੀ ਲਾਮ ਫਿਰ ਪੜ੍ਹਾਂਗੇ, ਤੇ ਫਿਰ ਤੀਜੀ ਲਾਮ ਵਿੱਚ ਸਤਿਗੁਰ ਕਹਿੰਦੇ ਨੇ, ਹਰ ਤੀਜੜੀ ਲਾਮ ਮਨ ਚਾਓ ਪਿਆ ਬੈਰਾਗੀਆ ਬਲਰਾਮ ਜੀਓ। ਹੁਣ ਜਦੋਂ ਇਹ ਪ੍ਰੇਮ ਜਾਗ ਪਿਆ ਮਿੱਤਰ ਪਿਆਰੇ ਨੂੰ ਵਾਲਾ, ਹੈ ਨਾ, ਤੇ ਫਿਰ ਬੈਰਾਗ ਉਪਜਦਾ ਹੀ ਹੈ। ਫਿਰ ਜਦੋਂ ਬੈਰਾਗ ਦੀ ਘੜੀ ਉਪਜਦੀ ਹੈ ਨਾ, ਉਦੋਂ ਫਿਰ ਬੈਰਾਗ ਅੱਖਾਂ ਤੋਂ ਵੀ ਵਹਿੰਦਾ ਹੈ। ਫਿਰ ਕਈ ਵਾਰੀ ਸ਼ਬਦ ਮੁੱਕ ਜਾਂਦੇ ਨੇ ਸਾਡੇ, ਫਿਰ ਅਸੀਂ ਵੀ ਸਮਾਧ ਵਿੱਚ ਹੁੰਦੇ ਹਾਂ, ਫਿਰ ਅਸੀਂ ਆਪਣੇ ਪਿਆਰੇ ਲਈ ਕੁਝ ਵੀ ਕਰ ਗੁਜ਼ਰਨ ਲਈ ਤਿਆਰ ਹੁੰਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਨੇ, ਬਿਨ ਬੈਰਾਗ ਨਾ ਛੁੱਟਸ ਮਾਇਆ। ਸੰਸਾਰ ਦੇ ਵਿਕਾਰਾਂ ਚੋਂ ਛੁੱਟਣ ਦੇ ਲਈ ਇਹ ਅਵਸਥਾ ਬਹੁਤ ਕਮਾਲ ਹੈ। ਜਦੋਂ ਇਸ ਜਰਨੀ ਨੂੰ ਅਸੀਂ ਇੱਦਾਂ ਕਰਦੇ ਹਾਂ, ਪਤੀ ਪਤਨੀ ਹੁੰਦੇ ਹਾਂ, ਪਲ ਪਲ ਇੱਕ ਦੂਜੇ ਦਾ ਹੱਥ ਫੜਦੇ ਹਾਂ, ਹਰ ਦੁੱਖ ਵਿੱਚ ਇੱਕ ਦੂਜੇ ਨਾਲ ਸਾਂਝ ਪਾਉਂਦੇ ਹਾਂ, ਅੰਦਰ ਵੜ ਕੇ ਇੱਕ ਦੂਜੇ ਦੀ ਕਮਜ਼ੋਰੀ ਨੂੰ ਡਿਸਕਸ ਕਰਕੇ ਵੀ, ਮੈਂ ਮੇਰੀ ਤਾਂ ਹੈ ਨਹੀਂ ਨਾ, ਤੇਰਾ ਗੁਣ ਮੇਰਾ ਗੁਣ ਹੈ, ਮੇਰਾ ਗੁਣ ਤੇਰਾ ਗੁਣ ਹੈ, ਤੇਰੀ ਉਪਮਾ ਮੇਰੀ ਉਪਮਾ, ਮੇਰੀ ਉਪਮਾ ਤੇਰੀ ਉਪਮਾ। ਮੈਨੂੰ ਯਾਦ ਹੈ ਅਸੀਂ ਛੋਟੇ ਜਿਹੇ ਹੁੰਦੇ ਸੀ ਤੇ ਗਲੀ ਵਿੱਚ ਕੋਈ ਚੀਜ਼ ਵਿਕਣ ਲਈ ਆਈ, ਮੇਰੇ ਵਾਲੀਆ ਆਂਟੀ ਹੁੰਦੇ ਸੀ, ਅਸੀਂ ਉਹਨਾਂ ਦੇ ਘਰ, ਅੰਕਲ ਸਾਡੇ ਸਾਰਿਆਂ ਨੇ ਬਾਹਰੋਂ ਉਹ ਪੱਤਲਾਂ 'ਚ ਲੈ ਆਏ ਸਾਰਾ ਕੁਛ, ਅਤੇ ਮੈਂ ਕਿਹਾ, ਅੰਕਲ ਆਂਟੀ ਲਈ ਵੀ ਲਿਆ, ਤੁਸੀਂ ਆਪਣੇ ਲਈ ਨਹੀਂ ਲਿਆਏ? ਕਹਿੰਦੇ, ਜਿਸ ਦਿਨ ਮੈਂ ਇਹਨਾਂ ਨੂੰ ਲਿਆਇਆ ਸੀ ਮੈਂ ਉਦਣ ਦਾ ਤ੍ਰਿਪਤ ਹੋ ਗਿਆ, ਹੁਣ ਮੈਨੂੰ ਕੋਈ ਭੁੱਖ ਹੀ ਨਹੀਂ ਰਹੀ। ਮੈਂ ਛੋਟੀ ਜਿਹੀ ਬੱਚੀ ਸੀ, ਇਹ ਗੱਲ ਮੈਨੂੰ ਜ਼ਿੰਦਗੀ ਭਰ ਯਾਦ ਹੈ ਕਿ ਉਹਨਾਂ ਨੇ ਕਿੰਨੀ ਕਮਾਲ ਦੀ ਗੱਲ ਕਹੀ ਸੀ ਕਿ ਜਿਸ ਦਿਨ ਦਾ ਮੈਂ ਤੁਹਾਡੀ ਆਂਟੀ ਨੂੰ ਲਿਆਇਆ ਸੀ ਨਾ, ਉਸ ਦਿਨ ਦਾ ਮੈਂ ਤ੍ਰਿਪਤ ਹੋ ਗਿਆ, ਮੈਨੂੰ ਕੁਝ ਹੋਰ ਚਾਹੀਦਾ ਹੀ ਨਹੀਂ। ਦੇਖੋ ਕਿ ਮੁੱਲ ਤਾਂ ਨਹੀਂ ਲੱਗਦਾ, ਇੱਕ ਭਾਵ ਬਣਾਉਣ ਦੀ ਗੱਲ ਹੈ ਨਾ, ਇੱਕ ਭਾਵ ਬਣਾਉਣ ਦੀ ਗੱਲ ਹੈ ਕਿ ਜੇ ਪਤੀ, ਜੇ ਮੈਂ ਘਰੇਲੂ ਔਰਤ ਹਾਂ, ਪਤੀ ਬਾਹਰੋਂ ਆਇਆ ਤਾਂ ਪੁੱਛ ਲਵਾਂ ਦਿਨ ਕਿਵੇਂ ਰਿਹਾ, ਜੇ ਤੁਸੀਂ ਥੱਕੇ ਹੋ ਤਾਂ ਥੋੜ੍ਹਾ ਆਰਾਮ ਕਰ ਲਓ, ਮੈਂ ਚਾਹ ਪੀਂਦੇ ਹਾਂ ਅਤੇ ਫਿਰ ਡਿਸਕਸ ਕਰਦੇ ਹਾਂ। ਇਹ ਕਿੰਨਾ ਵੱਡਾ ਰਿਲੀਫ ਹੈ, ਇਹ ਕਿੱਡੀ ਵੱਡੀ ਕਾਉਂਸਲਿੰਗ ਹੈ, ਇਹ ਕਿੱਡਾ ਵੱਡਾ ਮਰਮ ਹੈ ਕਿ ਕਿਸੇ ਵੀ ਤਕਲੀਫ 'ਚੋਂ ਪਤੀ ਬਾਹਰੋਂ ਆਇਆ ਹੋਏਗਾ, ਉਹਨੂੰ ਲੱਗੇਗਾ ਕਿ ਇਹੀ ਜਗ੍ਹਾ, ਇਹੀ ਪੱਲਾ ਹੈ ਜੋ ਮੈਨੂੰ ਸੁੱਖ ਦੇ ਰਿਹਾ, ਇੱਥੋਂ ਮੈਨੂੰ ਠੰਡੀ ਹਵਾ ਮਿਲ ਰਹੀ ਹੈ। ਅਤੇ ਹੁੰਦਾ ਕੀ ਹੈ, ਫਿਰ ਪਤਨੀ ਮਾਂ ਬਣ ਜਾਂਦੀ ਹੈ, ਉਸ ਵੇਲੇ ਪਤਨੀ ਮਾਂ ਬਣ ਜਾਂਦੀ ਹੈ। ਅਤੇ ਇੱਕ ਸਮਾਂ ਆ ਜਾਂਦਾ ਕਿ ਜਦੋਂ ਔਰਤ ਮਾਂ ਧੀ ਸਾਰੇ ਰੂਪ ਹੰਡਾਉਂਦੀ ਹੈ। ਇੱਕ ਗੱਲ ਆਮ ਕਹਿੰਦੇ ਹੁੰਦੇ ਹਾਂ ਅਸੀਂ ਜਦੋਂ ਵਰਕਸ਼ਾਪਸ ਲੰਬੀਆਂ ਕਰਦੇ ਹਾਂ, ਅਤੇ ਹੁੰਦਾ ਕਿ ਥੋੜ੍ਹਾ ਬੋਰੀਅਤ ਨਾ ਹੋ ਜਾਵੇ, ਅਤੇ ਕਹਿੰਦੇ ਹਾਂ ਵੀ ਰਿਸ਼ਤੇ ਸਾਨੂੰ ਸਾਰੇ ਪਿਆਰੇ। ਕਿਸੇ ਨੂੰ ਪੁੱਛੋ ਬਈ
ਉਹ ਕੌਣ ਹੈ? ਮੇਰੀ ਮਾਂ ਹੈ ਜੀ। ਮਾਂ ਕਿਹਦੀ ਚੰਗੀ ਹੈ? ਮੇਰੀ ਮਾਂ ਵਰਗਾ ਦੁਨੀਆ 'ਤੇ ਕੋਈ ਨਹੀਂ। ਧੀ ਕਿਹਦੀ ਚੰਗੀ ਹੈ? ਮੇਰੀ ਧੀ ਪਰੀਆਂ ਵਰਗੀ ਹੈ, ਸ਼ਹਿਜ਼ਾਦੀ ਹੈ, ਮੇਰੀ ਧੀ ਵਰਗਾ ਕੋਈ ਨਹੀਂ। ਭੈਣ ਕਿਹਦੀ ਚੰਗੀ ਹੈ? ਮੇਰੀ ਭੈਣ ਦਾ ਕੋਈ ਮੁਕਾਬਲਾ ਨਹੀਂ। ਵੈਸੇ ਅੱਜ ਕੱਲ੍ਹ ਇਹ ਘੱਟ ਗਿਆ ਨਹੀਂ ਹੁੰਦਾ। ਅਤੇ ਜਦੋਂ ਕੋਈ ਪਤਨੀ ਕਿਹਦੀ ਚੰਗੀ ਹੈ ਤਾਂ ਕਹਿ ਦਿੰਦੇ ਹਾਂ ਗੁਆਂਢੀ ਦੀ ਚੰਗੀ ਹੈ। ਕਿਉਂਕਿ ਇੱਥੇ ਅਸੀਂ ਰੇਸ ਵਿੱਚ ਆ ਗਏ ਨਾ, ਕੰਪੀਟੀਸ਼ਨ 'ਚ ਆ ਗਏ, ਇੱਥੇ ਮੁਕਾਬਲੇ 'ਚ ਆ ਗਏ, ਇੱਥੇ ਇੱਕ ਦੂਜੇ ਨੂੰ ਨੀਵਾਂ ਦਿਖਾ ਕੇ ਅਸੀਂ ਖੁਸ਼ ਹੁੰਦੇ ਹਾਂ। ਕਿਉਂਕਿ ਅਸੀਂ ਸੰਸਾਰ ਦੀ ਸਤਹ 'ਤੇ ਰਹਿ ਗਏ, ਪਰ ਇੱਥੇ ਤਾਂ ਦੂਜੀ ਲਾਂਚ ਸਤਿਗੁਰ ਪੁਰਖ ਮਿਲਾ ਕੇ ਤੀਜੀ ਲਾਂਭ ਬੈਰਾਗ ਵਿੱਚ ਅਸੀਂ ਤੁਰਦੇ ਹਾਂ, ਅਤੇ ਇੱਥੇ ਅਸੀਂ ਸੰਤ ਜਨਾ ਹਰ ਮੇਲ ਹਰ ਪਾਇਆ ਵੱਡ ਭਾਗੀਆ ਬਲਰਾਮ ਜੀਓ, ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁੱਖ ਬੋਲੀ ਹਰ ਬਾਣੀ। ਹੁਣ ਬਾਣੀ ਵੀ ਇੱਕੋ ਹੋ ਗਈ ਸਾਡੀ, ਇੱਕੋ ਪਿਆਰੇ ਦੀ ਬਾਤ ਅਸੀਂ ਪਾਉਣ ਲੱਗ ਪਏ। ਅਤੇ ਫਿਰ ਸੰਤ ਜਨਾ ਵੱਡ ਭਾਗੀ ਪਾਇਆ ਹਰ ਕਥੀਏ ਅਕੱਥ ਕਹਾਣੀ, ਅਕੱਥ ਦੀ ਬਾਤ ਹਿਰਦੇ ਹਰ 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 ਧਨ ਧੁਨ ਉਪਜੀ, ਹਰ ਜਪੀਏ ਮਸਤਕ ਭਾਗ ਜੀਓ, ਜਨ ਨਾਨਕ ਬੋਲੇ ਚੌ ਤੀਜੀ ਲਾਵੇਂ ਹਰ ਉਪਜੇ ਮਨ ਬੈਰਾਗ ਜੀਓ। ਆਓ ਸਤਿਗੁਰ ਕੋਲੋਂ ਝੋਲੀ ਅੱਡੀ ਇਹ ਬੈਰਾਗ ਉਪਜਿਆ। ਮੈਨਾਂ ਅਸੀਂ ਕੋਈ ਬਚਪਨ ਤੋਂ ਇੰਨੇ ਵਡਭਾਗੇ ਨਹੀਂ ਸੀ ਕਿ ਬਹੁਤ ਗੁਰਸਿੱਖੀ ਨਾਲ ਜੁੜ ਗਏ। ਮੈਨੂੰ ਯਾਦ ਹੈ ਜਵਾਨੀ ਦੀ ਉਮਰ ਵਿੱਚ ਮੈਂ ਇੱਕ ਵਾਰੀ ਇੱਕ ਕੀਰਤਨ ਦਰਬਾਰ ਵਿੱਚ ਗਈ, ਭਾਈ ਹਰਜਿੰਦਰ ਸਿੰਘ ਜੀ ਉੱਥੇ ਸ਼ਬਦ ਪੜ੍ਹ ਰਹੇ ਸਨ, ਹੁਣ ਨਹੀਂ ਸੰਦੇ ਸੁਰੂਮ ਆਏ। ਮੈਨੂੰ ਬਹੁਤ ਸਮਝ ਵੀ ਨਹੀਂ ਸੀ, ਪਰ ਸ਼ਬਦ ਐਸਾ ਅੰਦਰ ਲੱਗਿਆ, ਮਨ ਵਿੱਚ ਐਸਾ ਵੈਰਾਗ ਉਪਜਿਆ ਕਿ ਅੱਖਾਂ 'ਚੋਂ ਨੀਰ ਇੰਨਾ ਵਿਆ। ਮੈਂ ਘਰ ਆ ਕੇ ਫਟਾਫਟ ਅੰਮ੍ਰਿਤ ਕੀਰਤਨ ਖੋਲ੍ਹਿਆ ਅਤੇ ਪੂਰੇ ਸ਼ਬਦ ਦੇ ਅਰਥ ਪੜ੍ਹੇ। ਉਹ ਦਿਨ ਸੀ ਕਿ ਮੈਨੂੰ ਸਮਝ ਆਈ ਕਿ ਜੀਵਨ ਵਿੱਚ ਸੁੱਖ ਹੋਵੇ ਦੁੱਖ ਹੋਵੇ, ਤੁਹਾਡੀ ਮਨੋਦਸ਼ਾ ਕੈਸੀ ਵੀ ਹੋਵੇ, ਸਤਿਗੁਰ ਮਿੱਤਰ ਮੇਰਾ ਪ੍ਰਾਣ ਸਿਖਾਈ। ਮੈਨੂੰ ਸਮਝ ਆਇਆ ਅਤੇ ਉਸ ਤੋਂ ਬਾਅਦ ਇੱਕ ਜੀਵਨ ਦਾ ਆਧਾਰ ਬਣ ਗਿਆ ਕਿ ਜੇ ਮਨ ਖੁਸ਼ੀ ਵਿੱਚ ਹੈ ਤਾਂ ਖੁਸ਼ੀ ਦੇ ਟਾਈਟਲ ਦੇ ਸ਼ਬਦ ਪੜ੍ਹਨੇ, ਜੇ ਮਨ ਬੈਰਾਗ ਵਿੱਚ ਹੈ ਬੈਰਾਗ ਦੇ ਪੜ੍ਹਨੇ, ਜੇ ਕੋਈ ਦੁੱਖ ਦੀ ਅਵਸਥਾ ਹੈ ਉਹਦੇ 'ਚ ਪੜ੍ਹਨਾ ਤਾਂ ਦੁੱਖ ਵਿੱਚੋਂ ਸੁੱਖ ਅਤੇ ਦੁੱਖ ਵਿੱਚੋਂ ਤਾਕਤ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਭੈਣੀ ਜਾ ਕੇ ਕੰਚਨ ਮਾਟੀ ਮਾਨੇ। ਐਸਾ ਕਮਾਲ ਹੁੰਦਾ ਗੁਰੂ ਦੇ ਸ਼ਬਦ ਦੀ ਕਲਾ, ਐਸੀ ਕਮਾਲ ਹੈ, ਅਕੱਥ ਦੀ ਬਾਤ ਇੰਨੀ ਉੱਚੀ ਹੈ। ਤੁਸੀਂ ਉਹ ਬਾਤ ਕਰਦਿਆਂ ਦੁਆ ਤੇ ਏਕ ਰੂਪ ਹੋ ਗਏ ਹੋ ਜਾਂਦਾ, ਅਸੀਂ ਦੋ ਰਹਿੰਦੇ ਹੀ ਨਹੀਂ, ਅਤੇ ਫਿਰ ਉਸ ਵੇਲੇ ਤੁਹਾਡੇ ਨਾਲ ਜੁੜਨ ਵਾਲਾ ਵੀ ਉਸ ਰਵਾਨੀ ਵਿੱਚ ਹੋ ਜਾਂਦਾ। ਯਕੀਨ ਕਰੋ, ਅਗਰ ਇਹੋ ਜਿਹੀ ਅਵਸਥਾ ਪ੍ਰਾਪਤ ਹੋਵੇ ਤੇ ਸਾਡੇ ਮਕਾਨ ਮੋੜ ਘਰ ਬਣਨ ਵੱਲ ਤੁਰਨਗੇ। ਤੇ ਜਦੋਂ ਇਹ ਹੋ ਗਿਆ ਫਿਰ ਚੌਥੀ ਲਾਮ ਵਿੱਚ ਮਨ ਸਹਿਜ ਪਿਆ। ਫਿਰ ਕੀ ਹੋਇਆ? ਮਨ ਚੰਦਿਆ ਫਲ ਪਾਇਆ ਹਰ ਨਾਮ ਵਜੀ ਵਧਾਈ। ਜਦੋਂ ਬੈਰਾਗ, ਜਦੋਂ ਮਨ ਚੰਦਿਆ ਫਲ ਪਾ ਲਿਆ, ਫਿਰ ਜੀਵਨ ਦਾ ਅਲਟੀਮੇਟ ਪ੍ਰਾਪਤ ਹੋ ਗਿਆ। ਫਿਰ ਏਕ ਜੋਤ ਦੋਏ ਮੂਰਤੀ ਧਨ ਪਿਰ ਕੇ ਗਏ ਸੋਏ, ਧਨ ਪਿਰ ਇਹ ਨਾ ਆਖੀਅਨ ਬੈਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧਨ ਪਿਰ ਕਹੀਏ ਸੋਏ। ਫਿਰ ਲੋਕ ਬੋਲੀ ਹੈ, ਮਿਲਣਾ ਤੇ ਰੱਬ ਨੂੰ ਹੈ, ਤੇਰਾ ਪਿਆਰ ਬਹਾਨਾ ਹੈ। ਬਾਬਾ ਬੁੱਲੇ ਸ਼ਾਹ ਸੂਫੀਜ਼ਮ ਦੇ ਲੋਰ ਵਿੱਚ ਆਖਦੇ ਨੇ, ਬੁੱਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੱਟਣਾ ਇੱਥੇ ਲਾਉਣਾ। ਬਸ ਬਸ ਜਦੋਂ ਮੈਂ ਤੋਂ ਤੂੰ ਦਾ ਸਫ਼ਰ ਸ਼ੁਰੂ ਕੀਤਾ, ਜਦੋਂ ਦੂਜੀ ਲਾਮ ਵਿੱਚ ਸਤਿਗੁਰ ਪੁਰਖ ਪਾਇਆ, ਬਸ ਉਦੋਂ ਪੱਟ ਕੇ ਲਾ ਲਈਏ। ਅਤੇ ਫਿਰ ਹਰ ਰੋਜ਼ ਨਿਤਨੇਮ ਕਰ ਕਰਕੇ ਉਸ ਧਰਤੀ ਨੂੰ ਸਿੰਝ ਲਈਏ, ਉਹ ਸਿੰਝਦੇ ਸਿੰਝਦੇ ਉਸ ਦਾ ਰੂਪ ਹੋ ਜਾਈਏ, ਅਤੇ ਫਿਰ ਹਰ ਦਿਨ ਗੁਰਬਾਣੀ ਨੂੰ ਜੀਵੀਏ। ਏਡੇ ਵਡਭਾਗੀਆਂ ਸਾਲ ਭਰ ਇੰਨੇ ਪੁਰਬ ਆਉਂਦੇ ਨੇ ਗੁਰੂ ਸਾਹਿਬਾਂ ਦੇ, ਕੁਝ ਨਾ ਕਰੀਏ, ਕੈਲੰਡਰ ਕੋਲ ਰੱਖੀਏ, ਉਹਨਾਂ ਪੁਰਬਾਂ ਦੇ ਭਾਵ ਵਿੱਚ ਪੁਰਬ ਬਣ ਜਾਈਏ। ਪੁਰਬ ਕੀ ਹੁੰਦਾ? ਪੁਰਬ ਕੀ ਹੁੰਦਾ? ਪੁਰਬ ਹੁੰਦਾ ਮੇਲਾ ਮਨਾਉਣਾ। ਇਹ ਗੁਰੂ ਦਾ ਘਰ ਹੈ, ਜਿੱਥੇ ਖੁਸ਼ੀ ਵੀ ਮੰਨਦੀ ਹੈ, ਜਿੱਥੇ ਦੁੱਖ ਵੀ ਮੰਨਦਾ, ਜਿੱਥੇ ਸ਼ਹਾਦਤਾਂ ਦੇ ਵੀ ਜੋੜ ਮੇਲੇ ਲੱਗਦੇ ਨੇ। ਆਓ ਜੀਵਨ ਦਾ ਹਰ ਦਿਨ ਪੁਰਬ ਬਣ ਜਾਏ। ਆਓ ਹਰ ਦਿਨ ਗੁਰਬਾਣੀ ਮੇਰੇ ਜੀਵਨ ਦਾ ਆਧਾਰ ਹੋਵੇ, ਤੇ ਗੁਰ ਇਤਿਹਾਸ ਦੀ ਲੋਰੀ ਮੇਰੇ ਬੱਚਿਆਂ ਨੂੰ ਮੇਰੀ ਜ਼ਬਾਨ ਤੋਂ ਹਰ ਦਿਨ ਗਾਈ ਜਾਵੇ। ਅੱਜ ਸਮਾਂ ਇਸ ਦੀ ਮੰਗ ਕਰਦਾ, ਗੁਰ ਇਤਿਹਾਸ ਬੜਾ ਅਨਮੋਲ ਹੈ, ਕਿਤੇ ਐਵੇਂ ਨਾ ਹੋਵੇ ਕਿ ਸੰਸਾਰ ਦੇ ਲੋਕ ਮੁੜ ਕੇ ਗੁਰੂ ਦੀ ਓਟ ਲੈਣ, ਗੁਰਬਾਣੀ ਦੀ ਓਟ ਲੈਣ,
ਤੇ ਸਾਨੂੰ ਨਮੋਸ਼ੀ ਨਾਲ ਮੂੰਹ ਨੀਵਾ ਕਰਨਾ ਪਵੇ ਕਿ ਖਜ਼ਾਨਾ ਤੇ ਮੇਰੇ ਘਰ ਦਾ ਸੀ, ਸੰਭਾਲਿਆ ਕਿਸੇ ਹੋਰ ਨੇ ਹੈ। ਕਹਿੰਦੇ ਨੇ ਨਾ, ਘਰ ਦਾ ਖਜ਼ਾਨਾ ਸੰਭਾਲਣ ਵਾਲੀ ਸੁਚੱਜੀ ਨਾਰ ਹੁੰਦੀ ਹੈ ਤੇ ਘਰ ਦੇ ਖਜ਼ਾਨੇ ਨੂੰ ਗਵਾਉਣ ਵਾਲੀ ਕੁਚੱਜੀ ਨਾਰ ਹੁੰਦੀ ਹੈ। ਗੁਰੂ ਸਾਹਿਬ ਨੇ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਜਿਹੜਾ ਜੀਵਨ ਜੁਗਤ ਦਿੱਤੀ, ਕੁਚੱਜੀ ਤੋਂ ਸੁਚੱਜੀ ਕਿਵੇਂ ਬਣਨਾ, ਅਤੇ ਸੁਚੱਜੀ ਬਣ ਕੇ ਜਦੋਂ ਮੈਂ ਉਸ ਪ੍ਰਭੂ ਨੂੰ ਆਪਣੀ ਰਾਸ ਪੂੰਜੀ ਜਾਣ ਕੇ ਜੀਵਨ ਉਹਦੇ ਸ਼ੁਕਰਾਨੇ ਵਿੱਚ ਬਤੀਤ ਕਰਨਾ, ਉਦੋਂ ਫਿਰ ਗੁਣਵੰਤੀ ਬਣ ਕੇ ਜੀਵਨ ਜਿਉਣਾ। ਜੋ ਦਿਸੇ ਗੁਰਸਿੱਖੜਾ ਅਤੇ ਸਲਿਮ ਨਿਮ ਲਾਗਾਂ ਪਾਏ ਜੀਓ, ਆਖਾਂ ਬਿਰਥਾ ਜੀ ਕੀ ਗੁਰਸੱਜਣ ਦੇ ਮਿਲਾਏ ਜੀਓ, ਸੋਈ ਦਸ ਉਪਦੇਸੜਾ ਮੇਰਾ ਮਨ ਅੰਤ ਨਾ ਕਾਹੂ ਜਾਏ ਜੀਓ। ਫਿਰ ਸਤਿਗੁਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੋਣ, ਆਓ ਅਰਦਾਸ ਕਰੀਏ ਸਿੱਖ ਘਰਾਂ ਵਿੱਚ ਮੁੜ ਕੇ ਸੰਜੋਗ ਇਵੇਂ ਹੀ ਜੁੜਨ, ਮੁੜ ਕੇ ਰਿਸ਼ਤੇ ਇੱਦਾਂ ਹੀ ਜੁੜਨ, ਮੁੜ ਕੇ ਇਸ ਸੰਸਾਰ ਦੀ ਚਮਕ ਦਮਕ 'ਚੋਂ ਨਿਕਲ ਜਾਈਏ। ਵੱਡੀ ਗੱਲ ਹੈ, ਅੱਜ ਸਾਡੇ ਇੱਥੇ ਤਾਂ ਆਨੰਦ ਕਾਰਜ ਬਹੁਤ ਵੱਡਾ ਦਿਖਾਵਾ, ਆਨੰਦ ਕਾਰਜ ਤੋਂ ਪਹਿਲਾਂ ਕਈ ਵੱਡੇ ਵੱਡੇ ਫੰਕਸ਼ਨ ਹੁੰਦੇ ਨੇ, ਪਰ ਵਿਦੇਸ਼ਾਂ ਵਿੱਚ ਮੈਂ ਵੇਖਿਆ, ਕੈਨੇਡਾ ਇੰਗਲੈਂਡ ਵਿੱਚ ਵੇਖਿਆ ਕਿ ਕੁਛ ਵੀ ਹੋਵੇ, ਸਭ ਤੋਂ ਪਹਿਲਾਂ ਪੂਰੀ ਦੀ ਪੂਰੀ ਬਰਾਤ ਗੁਰੂ ਘਰ ਵਿੱਚ ਢੁੱਕਦੀ ਹੈ, ਮਿਲਣੀ ਗੁਰੂ ਘਰ ਵਿੱਚ ਹੁੰਦੀ ਹੈ, ਅਤੇ ਉੱਥੇ ਉਹੀ ਸ਼ਬਦ ਪੜ੍ਹੇ ਜਾਂਦੇ ਨੇ, ਉਹੀ ਭਾਵ ਹੁੰਦਾ ਉਸ ਵੇਲੇ। ਅਤੇ ਆਨੰਦ ਕਾਰਜ ਵੇਲੇ ਜਿੰਨੇ ਵੀ ਲੋਕ ਇਨਵਾਈਟ ਕੀਤੇ ਹੁੰਦੇ ਨੇ, ਸਾਰੇ ਦੇ ਸਾਰੇ ਆਨੰਦ ਕਾਰਜ ਵਿੱਚ ਪਹੁੰਚ ਕੇ ਬੱਚੇ ਨੂੰ ਅਸੀਸ ਉੱਥੇ ਹੀ ਦਿੰਦੇ ਨੇ, ਅਤੇ ਲੰਗਰ ਵੀ ਸਾਰੇ ਗੁਰੂ ਕੇ ਲੰਗਰ ਵਿੱਚ ਹੀ ਛਕਦੇ ਨੇ। ਕੋਈ ਕਿੰਨਾ ਵੀ ਅਮੀਰ ਹੈ, ਉੱਥੇ ਆਨੰਦ ਕਾਰਜ ਪੂਰਾ ਦਾ ਪੂਰਾ ਗੁਰੂ ਘਰ ਵਿੱਚ ਹੁੰਦਾ, ਅਤੇ ਆਨੰਦ ਕਾਰਜ ਤੋਂ ਬਾਅਦ ਵਾਲਾ ਜਿਹੜਾ ਵੀ ਉਹਨਾਂ ਦਾ ਭੋਜਨ ਹੁੰਦਾ ਉਹ ਗੁਰੂ ਕਾ ਲੰਗਰ ਹੀ ਹੁੰਦਾ, ਅਤੇ ਸਾਰੀ ਸੰਗਤ ਵਿਆਹ ਵਾਲਾ ਜੋੜਾ ਵੀ ਪੰਗਤ ਵਿੱਚ ਬੈਠ ਕੇ ਉੱਥੇ ਲੰਗਰ ਛਕਦਾ। ਜੇ ਕੋਈ ਦੂਸਰਾ ਫੰਕਸ਼ਨ ਕਰਦਾ ਅਤੇ ਉਸ ਤੋਂ ਬਾਅਦ 'ਚ ਕਰਦਾ, ਪਰ ਮੈਂ ਰੀਸੈਂਟਲੀ ਵੇਖਿਆ ਬਹੁਤ ਪੜ੍ਹੇ ਲਿਖੇ ਅਤੇ ਬਹੁਤ ਅਮੀਰ ਪਰਿਵਾਰਾਂ ਨੇ ਦੂਸਰਾ ਫੰਕਸ਼ਨ ਰਿਸੈਪਸ਼ਨ ਰੱਖ ਕੇ ਕੱਟ ਦਿੱਤਾ ਕਿ ਹੋ ਗਿਆ, ਹੁਣ ਇਸ ਤੋਂ ਅੱਗੇ ਕੁਝ ਨਹੀਂ, ਜੋ ਆਨੰਦ ਇੱਥੇ ਬਣਿਆ ਉਹ ਕਿਤੇ ਹੋਰ ਨਹੀਂ। ਆਓ ਪਰਿਵਾਰਾਂ ਨੂੰ ਇੱਥੇ ਮੋੜੀਏ, ਆਓ ਇਹ ਸ਼ਰਤ ਰੱਖੀਏ ਕਿ ਇਹ ਦੋ ਸਾਡੇ ਬੱਚਿਆਂ ਦੇ ਜੀਵਨ ਦੀ ਸ਼ੁਰੂਆਤ ਹੈ, ਇਹ ਅਸੀਂ ਗੁਰੂ ਦੇ ਹਜ਼ੂਰ ਕਰਨੀ ਹੈ, ਇਹ ਗੁਰੂ ਵੱਲ ਮੁੱਖ ਕਰਕੇ ਕਰਨੀ ਹੈ, ਅਤੇ ਇਸ ਵਿੱਚ ਕੋਈ ਮਿਲਾਵਟ ਨਹੀਂ ਕਰਨੀ। ਇਹ ਮਿਲਾਵਟਾਂ ਕਰਕੇ ਅੱਜ ਸਾਡੇ ਪਰਿਵਾਰ ਸੰਤਾਪ ਭੋਗ ਰਹੇ ਨੇ, ਸਾਡੇ ਘਰਾਂ ਵਿੱਚ ਤਲਾਕ ਹੋ ਰਹੇ ਨੇ, ਸਾਡੇ ਬੱਚੇ ਫਰਸਟ੍ਰੇਟ ਹੋ ਰਹੇ ਨੇ, ਗੁੰਮਰਾਹ ਹੋ ਰਹੇ ਨੇ। ਇਸ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਜੋ ਗੁਰੂ ਸਾਹਿਬ ਨੇ ਆਨੰਦ ਕਾਰਜ ਦੀ ਵਿਧੀ ਸਾਨੂੰ ਦਿੱਤੀ, ਅਸੀਂ ਉਸ ਨੂੰ ਸੰਸਾਰ 'ਤੇ ਪਹੁੰਚਾਈਏ, ਅਤੇ ਬਲਕਿ ਹੋਰ ਸੰਸਾਰ ਨੂੰ ਵੀ ਇਹ ਰਾਹ ਵਿਖਾਈਏ। ਵਿਖਾਵੇ ਕਰਨ ਲਈ ਬੜੇ ਸਮੇਂ ਨੇ, ਗੁਰੂ ਦੇ ਨਾਲ ਜੇ ਵਿਖਾਵੇ ਕਰਾਂਗੇ ਤਾਂ ਫਿਰ ਕੇਵਲ ਅਤੇ ਕੇਵਲ ਝੂਠੀ ਚਮਕ ਸੰਸਾਰ ਵਿੱਚ ਰਹੇਗੀ, ਗੁਰੂ ਦੀ ਬਖਸ਼ਿਸ਼ ਪ੍ਰਾਪਤ ਨਹੀਂ ਹੋ ਸਕੇਗੀ। ਆਓ ਆਓ ਸਾਰੇ ਇਹੀ ਕਰੀਏ। ਮੈਨੂੰ ਯਾਦ ਹੈ ਮੇਰੀ ਬੱਚੀ ਦਾ ਆਨੰਦ ਕਾਰਜ ਸੀ, ਇੰਗਲੈਂਡ ਤੋਂ ਬਰਾਤ ਆਉਣੀ ਸੀ, ਪੂਰੀ ਬਰਾਤ ਇੰਗਲੈਂਡ ਤੋਂ ਆਉਣੀ ਸੀ, ਅਤੇ ਅਸੀਂ ਤੈਅ ਕੀਤਾ ਕਿ ਉਹ ਸਵੇਰੇ 8 ਵਜੇ ਆਉਣਗੇ, ਅਤੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਨਾਲ ਅਸੀਂ ਆਪਣਾ ਸਮਾਗਮ ਸ਼ੁਰੂ ਕਰ ਲਿਆ। ਮੇਰੀ ਬੱਚੀ ਮੈਨੂੰ ਯਾਦ ਹੈ ਕਿ ਉਹਨੇ ਕਿਹਾ ਕਿ ਮੈਂ ਟਾਈਮ ਚਾਹੀਦਾ, ਮੈਂ ਪਹਿਲਾਂ ਸ਼ਬਦ ਪੜ੍ਹਨਾ, ਫਿਰ ਮੈਂ ਆਨੰਦ ਕਾਰਜ ਹਾਜ਼ਰ ਹੋਣਾ। ਉਹ ਬਿਨਾਂ ਤਿਆਰ ਹੋਏ ਪਹਿਲਾਂ ਉਸਨੇ ਆਨੰਦ ਕਾਰਜ ਦਾ ਸ਼ਬਦ ਪੜ੍ਹਿਆ, ਪਰ ਉਹਨੇ ਤਾਂ ਇਹ ਕੀਤਾ, ਪਰ ਮੈਂ ਬਹੁਤ ਸਾਰੇ ਗੁਰਸਿੱਖਾਂ ਇਹੋ ਜਿਹਾ ਨੂੰ ਜਾਣਦੀ, ਜਿਹੜੀ ਬੱਚੀਆਂ ਨੇ ਆਪਣੇ ਆਨੰਦ ਕਾਰਜ ਤੋਂ ਪਹਿਲਾਂ ਆਨੰਦ ਕਾਰਜ ਦੇ ਅਰਥ ਕੀਤੇ, ਬੱਚੀ ਨੇ ਆਪ ਸਾਰਿਆਂ ਨੂੰ ਆਨੰਦ ਕਾਰਜ ਸਮਝਾ ਕੇ ਸ਼ਬਦ ਪੜ੍ਹੇ, ਕੁੜਮਾਈ ਦੇ ਸ਼ਬਦ ਪੜ੍ਹੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸੁਹਾਗ ਪੜ੍ਹੇ, ਘੋੜੀਆਂ ਪੜ੍ਹੀਆਂ, ਅਤੇ ਫਿਰ ਆਪਣਾ ਆਨੰਦ ਕਾਰਜ ਕਰਵਾਇਆ ਬੱਚਿਆਂ ਨੇ ਆਪ। ਮੈਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਐਸਾ ਕਮਾਲ ਵੀ ਵੇਖਿਆ ਬੱਚਿਆਂ ਦਾ, ਮੈਂ ਐਸੇ ਵੀ ਪਰਿਵਾਰ ਹੈਗੇ ਨੇ, ਪਰ ਕਮਾਲ ਦੀ ਬਾਤ ਹੈ ਕਿ ਉਹ ਬਰਾਤ ਸਾਡੀ ਪੂਰੇ ਡੋਟ ਟਾਈਮ 'ਤੇ ਆਈ, ਔਰ ਸਾਡਾ ਸਮਾਗਮ ਸਵੇਰ ਦੇ 5 ਵਜੇ ਤੋਂ ਲੈ ਕੇ 10 ਵਜੇ ਤੱਕ ਆਨੰਦ ਕਾਰਜ ਪੂਰਾ ਸੰਪੂਰਨ ਹੋਇਆ। ਕਿਸੇ ਨੇ ਕੋਈ ਐਸੀ ਮੰਗ ਨਹੀਂ ਰੱਖੀ। ਮੈਂ ਵੇਖਿਆ ਇਹ ਸਾਡੀ ਕਮਜ਼ੋਰੀ ਹੁੰਦੀ ਹੈ, ਸਾਡੀ ਵੀਕਨੈਸ ਹੁੰਦੀ ਹੈ, ਜਦੋਂ ਅਸੀਂ ਆਪਣੀ ਇੱਛਾ ਇਹੋ ਜਿਹੀ ਜ਼ਾਹਿਰ ਕੀਤੀ ਅਤੇ ਅਗਲਿਆਂ ਨੇ ਪਿਆਰ ਸਤਿਕਾਰ ਨਾਲ ਉਹਨੂੰ ਵੱਡਾ ਕਰਕੇ ਜਾਣਿਆ, ਅਤੇ ਅੱਜ ਸਾਡੇ ਬੱਚੇ ਕੋਈ ਜੀਵਨ ਦੀ ਪ੍ਰਾਪਤੀ ਸਮਝਦੇ ਨੇ, ਅਤੇ ਇਹੀ ਸਮਝਦੇ ਨੇ। ਮੇਰੀ ਬੱਚੀ ਨੇ ਉਦੋਂ ਕਿਹਾ ਸੀ, ਮੰਮਾ ਮੈਂ ਐਪਰੀਸ਼ੀਏਟ ਕਰਾਂਗੀ ਜੇ ਤੁਸੀਂ ਕਾਰਡ ਥੱਲੇ ਲਿਖ ਦਿਓ ਕਿ ਯੂਅਰ ਪ੍ਰੈਜੈਂਸ ਇਨ ਦਾ ਗੁਰਦੁਆਰਾ ਸਾਹਿਬ ਵਿਲ ਬੀ ਐਪਰੀਸ਼ੀਏਟਡ। ਅਤੇ ਨਾਲ ਉਹਨੇ ਇਹ ਵੀ ਆਖਿਆ ਸੀ, ਮੰਮਾ ਆਨੰਦ ਕਾਰਜ 'ਚ ਜਿਹੜੇ ਸ਼ਬਦ ਪੜ੍ਹਨੇ, ਜੇ ਅਸੀਂ ਸਾਰਿਆਂ ਨੂੰ ਸਰਕੂਲੇਟ ਕਰ ਦਈਏ, ਸਾਰੇ ਸੰਗਤੀ ਸਾਨੂੰ ਅਸੀਸਾਂ ਦੇਣ। ਇਹ ਹੋ ਨਹੀਂ ਪਾ ਰਿਹਾ। ਅੱਜ ਬਹੁਤ ਵੱਡੀ ਲੋੜ ਹੈ ਕਿ ਅਸੀਂ ਗੁਰੂ ਘਰਾਂ ਵਿੱਚ ਪ੍ਰੀ ਮੈਰਿਜ ਕਾਉਂਸਲਿੰਗ ਸੈਸ਼ਨਸ ਕਰੀਏ।
ਅੱਜ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਨਾਲ ਬਹਿ ਕੇ ਫੈਸਲਾ ਕਰੀਏ ਕਿ ਜਦੋਂ ਕੋਈ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਦੀ ਬੁਕਿੰਗ ਕਰਾਉਣ ਆਏਗਾ, ਪਹਿਲੀ ਸ਼ਰਤ ਇਹ ਹੋਏਗੀ ਕਿ ਉਹ ਬੱਚੇ ਬੱਚੀ ਨੇ ਪਹਿਲਾਂ ਇੱਕ ਸੈਸ਼ਨ ਲੈਣਾ ਹੋਏਗਾ। ਕਮ ਸੇ ਕਮ ਉਹਨਾਂ ਨੂੰ ਆਨੰਦ ਕਾਰਜ ਦਾ ਪਤਾ ਹੋਵੇ, ਉਸ ਤੇ ਉਹਨਾਂ ਦੀ ਚਾਰ ਲਾਵਾਂ ਨਾਲ ਸਾਂਝ ਪਈ ਹੋਏ। ਥੋੜ੍ਹੀ ਜਾਗ ਲਾਉਣ ਦੀ, ਥੋੜ੍ਹਾ ਬੀਜ ਬਾਣ ਦੀ ਕੋਸ਼ਿਸ਼ ਤਾਂ ਕਰੀਏ। ਅਸੀਂ ਸਾਰੀਆਂ ਤਿਆਰੀਆਂ ਕਰਦੇ ਹਾਂ ਆਨੰਦ ਕਾਰਜ ਦੀਆਂ, ਕਿੰਨੇ ਕਿੰਨੇ ਮਹੀਨੇ ਕਰਦੇ ਹਾਂ, ਕਿਹੜਾ ਪੈਲਸ ਬੁੱਕ ਕਰਨਾ, ਕਿਹੜਾ ਕੇਟਰਰ ਬੁੱਕ ਕਰਨਾ, ਕਿਹੜੇ ਗਹਿਣੇ ਬਣਾਉਣੇ, ਕਿਹੜੇ ਕੱਪੜੇ ਲੈਣੇ, ਕਿੱਦਾਂ ਦਾ ਇਨਵੀਟੇਸ਼ਨ ਕਾਰਡ ਛਾਪਣਾ, ਕਿਹੜਾ ਅਸੀਂ ਇਨਵੀਟੇਸ਼ਨ ਕਾਰਡ ਨਾਲ ਕਿਹੜੀ ਮਿਠਾਈ ਦੇਣੀ, ਕਿੰਨੇ ਅਡੰਬਰ ਕਰਦੇ ਹਾਂ, ਪਰ ਜਿਹੜਾ ਕਾਰਜ ਕਰਨਾ ਉਹਦੀ ਕੋਈ ਤਿਆਰੀ ਨਹੀਂ ਕਰਦੇ। ਅੱਜ ਅਸੀਂ ਗੱਲ ਕਰ ਰਹੇ ਹਾਂ ਏਕ ਜੋਤ ਦੋਏ ਮੂਰਤੀ ਦੀ। ਅਸੀਂ ਬਹੁਤ ਵੱਡੇ ਭਾਗੇ ਹਾਂ ਕਿ ਅੱਜ ਸੰਸਾਰ ਦਾ ਮੈਰਿਜ ਇੰਸਟੀਟਿਊਸ਼ਨ ਜਿਹੜਾ ਉਹ ਡੁੱਬ ਰਿਹਾ ਹੈ, ਪਰਿਵਾਰ ਡੁੱਬ ਰਿਹਾ ਹੈ। ਗੁਰੂ ਪਾਤਸ਼ਾਹ ਨੇ ਸਾਨੂੰ ਜੁਗਤ ਦਿੱਤੀ ਹੈ ਸੰਸਾਰ ਨੂੰ ਬਚਾਉਣ ਦੀ। ਕਦੋਂ ਬਚਾਵਾਂਗੇ? ਜਦੋਂ ਆਪਣੇ ਘਰ ਬਚਾ ਸਕਾਂਗੇ, ਜਦੋਂ ਆਪਣੇ ਘਰ ਵਿੱਚ ਇਸ ਰੋਲ ਮਾਡਲ ਨੂੰ ਪਰਪੱਕ ਕਰ ਸਕਾਂਗੇ। ਆਓ ਅੱਜ ਵਾਅਦਾ ਕਰੀਏ। ਮੈਂ ਵੀਰ ਹਰਪਾਲ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਆਪ ਜੀ ਨੇ ਇਹ ਟੌਪਿਕ ਲਿਆ। ਇਹ ਟੌਪਿਕ ਕੌਮ ਦਾ ਬਹੁਤ ਵੱਡੀ ਦਰਦ ਹੈ ਅੱਜ। ਤੇ ਆਓ ਨਿੱਤਾ ਪ੍ਰਤੀ ਪਤੀ ਪਤਨੀ ਹੁੰਦਿਆਂ ਨੂੰ ਪੜ੍ਹਿਆ ਕਰੀਏ। ਨਿੱਤਾ ਪਤੀ ਮੈਂ ਤੋਂ ਤੂੰ ਦੇ ਸਫ਼ਰ ਵੱਲ ਅੱਗੇ ਵਧਿਆ ਕਰੀਏ ਅਤੇ ਇਹ ਸਾਂਝ ਨੂੰ ਸਰੀਰਾਂ ਦੀ ਸਾਂਝ ਨਹੀਂ, ਰੂਹਾਂ ਦੀ ਸਾਂਝ ਬਣਾਈਏ। ਰਾਤੀ ਬੱਚੀ ਮੇਰੇ ਨਾਲ ਸੀ ਅਤੇ ਮੇਰੇ ਨਾਲ ਸਾਂਝਾ ਕਰ ਰਹੀ ਸੀ ਕਿ ਮੈਮ ਇੰਡੀਆ 'ਚ ਇਹ ਹੋ ਰਿਹਾ ਕਿ ਪਰਿਵਾਰ ਹੈ, ਬੰਦਿਆਂ ਦੇ ਦੋ ਦੋ ਬੱਚੇ ਨੇ ਅਤੇ ਉਹ ਔਨਲਾਈਨ ਕੁੜੀਆਂ ਨਾਲ ਰਿਲੇਸ਼ਨਸ਼ਿਪ ਬਣਾ ਰਹੇ ਨੇ, ਐਪਸ 'ਤੇ ਰਿਲੇਸ਼ਨਸ਼ਿਪ ਬਣਾ ਰਹੇ ਨੇ। ਇਹ ਬਹਾਨੇ ਲਾ ਰਹੇ ਨੇ ਕਿ ਮੈਂ ਆਪਣੀ ਮੈਰਿਡ ਲਾਈਫ ਤੋਂ ਸੈਟਿਸਫਾਈ ਨਹੀਂ ਹਾਂ। ਅਤੇ ਔਨ ਦਾ ਕੌਂਟਰੇਰੀ ਕਹਿੰਦੀ ਕਿ ਜਿਹੜੇ ਵਿਦੇਸ਼ੀ ਲੋਕ ਨੇ ਉਹ ਜਦੋਂ ਕਿਸੇ ਨਾਲ ਸਾਂਝ ਬਣਾਉਂਦੇ ਨੇ ਉਹ ਇਮਾਨਦਾਰੀ ਨਾਲ ਗੱਲ ਕਰਦੇ ਨੇ ਕਿ ਮੇਰਾ ਬ੍ਰੇਕਅਪ ਹੋ ਗਿਆ, ਮੇਰਾ ਡਾਇਵੋਰਸ ਹੋ ਗਿਆ, ਜਾਂ ਮੈਂ ਇਕੱਲਾ ਹਾਂ, ਮੈਂ ਹਾਂ। ਉਹ ਝੂਠ ਨਹੀਂ ਬੋਲਦੇ। ਅਤੇ ਕਹਿੰਦੀ ਇੱਥੇ ਦੇ ਬੰਦੇ ਜਿਹੜੇ ਆ ਉਹ ਬੱਚੀਆਂ ਨੂੰ ਐਕਸਪਲੋਇਟ ਕਰ ਰਹੇ ਨੇ, ਇਮੋਸ਼ਨਲੀ ਬਲੈਕਮੇਲ ਕਰ ਰਹੇ ਨੇ, ਜਦਕਿ ਉਹਨਾਂ ਦਾ ਪਰਿਵਾਰਿਕ ਜੀਵਨ ਬਹੁਤ ਵਧੀਆ ਚੱਲ ਰਿਹਾ। ਇਹ ਹੈ ਕਲਯੁੱਗ ਦੀ ਅੱਤ, ਇਹ ਕਲਯੁੱਗ ਦੀ ਅੱਤ ਹੈ। ਅਤੇ ਇਹ ਲਸਟ ਚਾਹੇ ਕਾਮ ਦੀ ਹੋਵੇ, ਚਾਹੇ ਲੋਭ ਦੀ ਹੋਵੇ, ਚਾਹੇ ਮੋਹ ਦੀ ਹੋਵੇ, ਇਹਦਾ ਕੋਈ ਅੰਤ ਨਹੀਂ। ਇਹ ਕੋਰ ਨਰਕ ਦੇ ਭਾਗੀ ਬਣਾਉਣ ਵਾਲੀ ਹੈ। ਇਹਨੇ ਸੰਸਾਰ ਨੂੰ ਏਡਸ ਦਾ ਦਿੱਤਾ ਹੈ, ਉਸ ਨੂੰ ਕਿੰਨਾ ਵਧਾਉਣਾ ਜਾਂ ਜੀਵਨ ਨੂੰ ਕਿੰਨਾ ਰਿਛਨਾਉਣਾ, ਇਹ ਉਦੋਂ ਹੀ ਹੋਵੇਗਾ ਜਦੋਂ ਬਾਲ ਉਮਰੇ ਬੱਚੇ ਨੂੰ ਸਵੈ ਪੜਚੋਲ ਦੀ ਆਦਤ ਪਾਵਾਂਗੇ, ਜਦੋਂ ਬਾਲ ਉਮਰੇ ਗੁਰਮਤ ਦੀ ਕਸਵੱਟੀ 'ਤੇ ਜੀਵਨ ਨੂੰ ਲਿਆਉਣ ਦੀ ਬਾਤ ਪਾਵਾਂਗੇ, ਅਤੇ ਬੱਚੇ ਨੂੰ ਕਹਾਂਗੇ ਕਿ ਹਰ ਦਿਨ ਆਪਣੀ ਡਾਇਰੀ ਲਿਖਦਿਆਂ ਆਪਣੇ ਗੁਣ ਅਵਗੁਣ ਸਾਹਮਣੇ ਰੱਖਣੇ ਆ, ਅਤੇ ਹਰ ਦਿਨ ਇੱਕ ਅਵਗੁਣ ਕੱਟ ਕੇ ਗੁਣ ਦੀ ਸਾਂਝ ਪਾਉਣੀ ਹੈ। ਮੇਰੇ ਸਾਹਿਬ ਨੇ ਕਿਹਾ ਸਾਂਝ ਕਰੀਜੇ ਗੁਣਾ ਕਿਹੜੀ ਛੋੜ ਅਵਗੁਣ ਚੱਲੀਏ, ਕਿਉਂਕਿ ਇਹ ਜੀਵਨ ਬੜਾ ਅਨਮੋਲ ਹੈ, ਮਨੁੱਖ ਦਾ ਜੀਵਨ ਬੜਾ ਅਨਮੋਲ ਹੈ। ਅਤੇ ਸਿੱਖ ਦੇ ਘਰ ਜਨਮ ਲੈਣ ਦਾ ਮਤਲਬ ਹੈ ਬਹੁਤ ਵੱਡਾ ਕਰਜ਼ਾ ਮਨੁੱਖਤਾ ਦਾ ਸਾਡੇ ਸਿਰ 'ਤੇ ਹੈ। ਸਾਹਿਬਾਂ ਨੇ ਕੋਈ ਕੀਮਤ ਨਹੀਂ ਮੰਗੀ, ਪਤਾ ਨਹੀਂ ਕਿਸੇ ਪੂਰਬਲੇ ਜਨਮ ਕਰਕੇ ਸਾਨੂੰ ਸਿੱਖ ਘਰ ਵਿੱਚ ਜਨਮ ਹੋ ਗਿਆ, ਹੁਣ ਇਸ ਨੂੰ ਕਮਾਉਣਾ ਅਤੇ ਜੀਵਨ ਵਿੱਚ ਸਰਬੰਸਤਾਨੀ ਪਿਤਾ ਦੇ ਧੀਆਂ ਪੁੱਤਰ ਬਣਨਾ, ਸਾਹਿਬਜ਼ਾਦਿਆਂ ਦੀਆਂ ਲੋਰੀਆਂ ਦੀ ਵਾੜ ਘਰ ਵਿੱਚ ਪਾ ਕੇ ਸਾਹਿਬਜ਼ਾਦਿਆਂ ਨੂੰ ਮੁੜ ਪੈਦਾ ਕਰਨਾ, ਮਾਤਾ ਭਾਗ ਕੌਰ ਨੂੰ ਮੁੜ ਸੁਰਜੀਤ ਕਰਨਾ, ਬੇਬੇ ਨਾਨਕੀ ਜੀ ਭੈਣ, ਮਾਤਾ ਖੀਵੀ ਜੀ ਪਤਨੀ ਹਰ ਘਰ ਵਿੱਚ ਲੈ ਕੇ ਆਉਣਾ ਸਾਡਾ ਧਰਮ ਹੈ। ਕਿਉਂਕਿ ਰੋਜ਼ ਦੀ ਅਰਦਾਸ ਕਹਿੰਦੀ ਹੈ ਜਿਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਸ ਸੀਸ ਦਿੱਤੇ। ਇਤਿਹਾਸ ਗਵਾਹ ਹੈ, ਸਿੰਘ ਅਤੇ ਸਿੰਘਣੀਆਂ ਦੋਨਾਂ ਨੇ ਇੱਕੋ ਹੀ ਗੱਲ ਰੱਖੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਅਨਮੋਲ ਖਜ਼ਾਨੇ ਨੂੰ ਮੁਫਤ 'ਚ ਮਿਲਿਆ ਜਾਣ ਕੇ ਅਸੀਂ ਗਵਾਈਏ ਨਾ, ਨਹੀਂ ਤਾਂ ਮੈਨੂੰ ਲੱਗਦਾ ਕਈ ਜਨਮਾਂ ਤੱਕ ਇਹ ਕਰਜ਼ਾ ਅਸੀਂ ਲਾਹ ਨਹੀਂ ਸਕਾਂਗੇ। ਆਓ ਜੀਵਨ ਸੰਵਾਰਨ ਦੀ ਬਾਤ ਹੈ ਅਤੇ ਮੈਂ ਕਹਾਂਗੀ ਕਿ ਇਹ ਲੈਬ, ਇਹ ਬਿਊਟੀ ਪਾਰਲਰ ਹੈ ਗੁਰੂ ਦੀ ਸਿੱਖਿਆ। ਆਓ ਜੀਵਨ ਨੂੰ ਇਹਦੇ ਨਾਲ ਸ਼ਿੰਗਾਰੀਏ, ਆਓ ਜੀਵਨ ਦੇ ਵਿੱਚ ਇਹ ਸਵੈਪਨ, ਇਹ ਸਵੈਮਾਣ ਲੈ ਆਈਏ, ਅਤੇ ਫਿਰ ਅਸੀਂ ਕਦੀ ਮੈਲੇ ਨਹੀਂ ਹੋਵਾਂਗੇ, ਅਸੀਂ ਗੁਰਸੁੱਖ ਹੋ ਕੇ ਸੰਸਾਰ ਵਿੱਚੋਂ ਸਰਕਲ ਹੋ ਕੇ ਜਾਵਾਂਗੇ। ਹੋਈਆਂ ਭੁੱਲਾਂ ਗਲਤੀਆਂ ਲਿਖੀ ਮਾਂ ਦੀ ਯਾਚਨਾ ਕਰਨਾ, ਗੱਜ ਵੱਜ ਕੇ ਫਤਿਹ ਨਾਲ ਅਸੀਸ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।